जस पंजाबी देखते हुए सारे दर्शकों मेरे वालों प्यार भरी सत श्री अकाल तुहाडा स्वागत प्रोग्राम अज दा मुद्दा दे विच मैं तुहाडी होस्ट आशमिता सारे नूं स्वागत है अज दे प्रोग्राम दे विच वक वक अपडेट्स तुहाडे लई लैके हाजिर होया भावें ओह मोर्चे दी होण या जो साडे NRI रहिंदे खासकर यूनाइटेड स्टेट्स दे विच उहनां लई भी कुछ वड्डी मैं कहांगी डिवेलपमेंट्स जो इत्थे यूनाइटेड स्टेट्स विच आ रही हैं उहनां दी जानकारी तुहानूं देवांगे बट मैं मोर्चे दे नाल शुरुआत करना चाहुंदी हां एक बहुत एक वड्डी थीम निकल रही है हुन अंदोलन तो कि जो ये पहले पहले शुरू होया सी हर एक नू ये अंदाज़ा नहीं सीगा कि किस डायरेक्शन च जाओगा कितना लंबा जा सकता है नहीं जाओगा कि किस तरह सरकार ते किसान आगुआ ने निगोशिएशनस दे विच एक दूजे नू पुश पुल करना है बट मैं कहूँगी हुन खास करके 26 तरीक तो बाद ये काफ़ी हुन अपेरेंट हो गया कि मोर्चा ये लंबे समय ले दोनों पासियों तैयारियां हो रही हैं ते लंबे समय ले इस चीज़ नू अगर अगे लैके जाना पे ते किसान ता जो प्रोटेस्टर हैगे वो ता डेफिनेटली तैयार हन वो उना दे वल्लों ता गर्मियां दी तैयारियां नवी कंस्ट्रक्शन प्रोटेस्ट साइट्स ते वेखन नू मिल रही है कि किस तरह तरपाला नू हटा के जो गर्मियां दे महीनियां लई ज़्यादा वधिया सहूलतां हुंदियां उना नू अपनाया जा रहा है जिथे ओपन स्टेजां सीगियां जिस तरह गाजीपुर बॉर्डर दी गल आपां कर रहे सी उत्थे कवर किया जा रहा उस बैन वाले एरिया नू सो किसान वालों तो लंबे समय लिए ये चीज़ खिंच ही रही है या एटलीस्ट उन्होंने तैयारियां तो है ते सरकार वालों तुसी ये कह सकते हो जिस तरह रिपोर्टिंग जो निकल रही है दिल्ली तो सरकार वालों भी एक वेटिंग गेम है कि कितनी देर अपा इस चीज़ नू खिंच सकते हैं कि अवेंचुअली तो इन्हों का हौसला टुटूगा अवेंचुअली तो ये इतों थक के निकल जाएंगे किसान ये प्रोटेस्टर्स तो जिस तरह नरेंद्र तोमर जी ने कहा कि सानू भीड़ तो कोई डर नहीं बट ये भीड़ तो नहीं हैगी मैं कहांगी ये लोगों का जज्बा है तो लोगों की डेडिकेशन है तो उन्हां दी लड़ाई है अपने हक ले बट इन एनी केस जो इस चीज़ दे विच पुश पुल तुसी कह सकते हो आगुआ दे नाल ते सरकार दे नाल वो चल रहा है तो आगुआ की हमेशा कोशिश हुंदी है जो किसान आगू है कि इस संघर्ष नू होर तिखा किस तरह किया जा सकता है कि किस तरह उन्होंने वालों होर प्रैशर पाया जा सकता है सरकार ते कि सरकार वालों तो प्रैशर सानू सारिआं नू वेखण नू मिल रहा है हर रोज़ कोई ना कोई खबर आती है भावें वो दिल्ली पुलिस नू किस तरह वरत्या जा रहा है अरैसट हो रहा है लोगों नू चुकिया जा रहा है गैर कानूनी तरीके दे नाल उन्हां नू गिरफ्तार किया जा रहा है जो नॉर्मल पुलिस प्रोसीजर्स होंदे है भावें वह इंटर स्टेट ट्रांसफर होए किसी की जो कस्टडी विच हैगी उन चीज़ों तुसी कह लो सरकमवेंट करके लोगों कस्टडी विच लिता जा रहा है सो सरकार वालों उन्हां दी कोशिशां लगातार हैं कि किस तरह प्रैशर ना कि सिर्फ प्रैशर रहे बट प्रैशर बिल्ड किया जाए प्रोटेस्टर्स से बट प्रोटेस्टर्स से किसान आगुआ वालों राकेश टिकैत जी ने एक वड्डी स्टेटमेंट दी तुसी कह सकते हो इस चीज़ नू होर अपने वालों प्रेशर पाने लई कि अगर सरकार अगर केंद्र सरकार इन बिलों नू नहीं रपील करती तो साढ़े वालों एक होर दिल्ली मार्च होएगी 40 लाख ट्रैक्टर इस बारी आएंगे दिल्ली दे विच ते इंडिया गेट दे आले दुआले घेरा पा के कि उत्थे उन्होंने खेतीबाड़ी शुरू कर देनी उत्थे उन्होंने फसलां लानी है तो ये काफ़ी वड्डा बयान तुसी कह सकते हो टिकैत साहब तो दिता गया और राजस्थान दे विच महापंचायतां दे टूर ते इस वेले हन वख वख एरियाज़ ते जा के लोकां नू कट्ठे करके उन्हां दी हाज़री लग रही है ते राजस्थान दे विच विजुअल्स जो सानू वेखण नू मिल रहे हैं भावें ओह जनानियां दे होन के ओह हज़ारां दी गिनती दे विच आ रहे है इन महापंचायत्स नू अटेंड कर रहे सुन रहे है सो डेफिनेटली जदों राकेश टिकैत जी इस तरह दा बयान दिंदे है सरकार नू ते खास करके जो किसान प्रोटेस्टर्स हन दोनों पासियों पता है कि ये चीज़ हो सकती है बट इत्थे सवाल ये बनता है कि अगर इस पासे ये चीज़ जांदी है
कि की एक्सपैक्ट कर सकते हैं जिथे 26 तो तुसी कह लो किसी नू एक्सपैक्टेशन नहीं सी किस पासे जाऊगा, लोगों नू थोड़ा बहुत अंदाजा सीगा कि की हो सकता है, बट जिस तरह 26 तरीक नू जो इवेंट्स प्ले आउट हुए हैं वो कोई प्रडिक्ट नहीं कर सकता सी। बट इस बारी अगर एक होर ट्रैक्टर मार्च हुंदी है तो किस तरह की भावें वो सिक्योरिटी फोर्सेस होन उन्हां दी तैयारियां होनगी, भावें उस सरकार वल्लों कोई नेगोशिएशन करन दी तुसी कह लो अटैम्प्ट हुंदी है वो वेखन नूं मिलेगी इस तो पहले, या किसान आगुआं वल्लों किस तरह की प्रैपरेशंस ताकि एक शांतमय तरीके दे नाल अगर ये मार्च अगे वधदी है तो किस तरह उन्हां दे वल्लों ऑर्गनाइजेशन ते कोऑर्डिनेशन रखी जाऊगी सारे ट्रैक्टरां दी या प्रोटेस्टर्स ही जो इस चीज़ में शामिल होंगे। बट इन एनी वेज हूँ मैं तुहानू थोड़ा जा यूएसए वाले पासे लैके आना चाहती हाँ, बिकॉज किसान अंदोलन दे विच एक थीम सानू वेखन नू मिल रही है वो हैगी फ्री स्पीच, कि जो तुसी खुले तरीके नाल कहिंदे हो उहदा की नतीजा हुंदा है, भावें वह जो जर्नलिस्ट नू जिस तरह प्रोसीक्यूट किया जा रहा है या एक्टिविस्ट हैं जिस तरह दिशा रवि नवदीप कौर उन्हां नू प्रोसीक्यूट किया जा रहा है, उन्हां दे विच भी एक फ्री स्पीच दा एलीमेंट हैगा कि उन्होंने कोई चीज़ अगे सोशल मीडिया राहीं शेयर की या डिजिटल प्लेटफॉर्म्स राहीं शेयर की तो उस चीज़ नू एक हथियार बना के उन्हां दे खिलाफ इस्तेमाल किया जा रहा है। तो अज सानू यूएसए विच भी ये चीज़ वेखन नू मिली थोड़ी डिफरेंट तरीके दे नाल, बट मैं इस स्टोरी दी गल तुहाडे नाल करना चाहती हाँ। नीरा टंडन एक साउथ एशियन लेडी पॉलिटिक्स विच काफ़ी एक्टिव है, काफ़ी इहदा गवर्नमेंट दे विच रोल रहा है काफ़ी सालों का सीरीयस तरीके दे नाल। जो बाइडन प्रेजिडेंट जो बाइडन ने इन्हों नॉमीनेट किया है एज द कैंडिडेट फॉर द ऑफिस ऑफ मैनेजमेंट एंड बजट। सब तो पहले मैं तुम्हें यह दसना चाहती हाँ कि ऑफिस ऑफ मैनेजमेंट एंड बजट हों की है, दिस इज़ द लार्जेस्ट तुम कह लो ऑफिस जो प्रेजिडेंट जो एग प्रेजिडेंट का एग्जैक्यूटिव ऑफिस है वो हेठ आता है, ये सब तो व्डा ऑफिस है। एंड लाइक इट साउंड बेसिकली OMB बजट्स मैनेज करता है कि जो प्रेजिडेंट ने कहा है कि उन्होंने इन प्रोग्राम्स विच इन्ना क पैसा पाना है कि वो सही तरीके नाल जाओ। सो इट सीम्स प्रीटी यू नो तुसी कह लो स्ट्रेट फॉरवर्ड बाय द बुक, बट अज नीरा टंडन जी दी हियरिंग दे विच इस नॉमीनेशन नू अगे वधाउण लई काफ़ी इंट्रस्टिंग चीज़ां वेखन नू मिली है, खास करके उन्हां दी ट्वीट्स नू लैके। सो एक बारी फिर जो तुसी सोशल मीडिया ते पा रहे हो कि उस चीज़ नू तुहाडे खिलाफ इस्तेमाल किया जाना चाहिए ते किस हद तक वो तुहाडे खिलाफ इस्तेमाल हो सकती है, राइट। हुण नीरा टंडन जी नू लैके आपां ना उन्हां नू इंडोरस कर रहे हैं ना उन्होंने खिलाफ गल कर रहे हैं, मैं तो सिर्फ तुम्हें यह दसना चाहती हाँ कि अज जिस तरह इन्हों की नॉमीनेशन हियरिंग दे विच रिपब्लिकन मैंबरस ने इन्हों के खिलाफ इन्हों ट्विटर यूज़ किया उस चीज़ की डिस्कशन करांगे, फ्री स्पीच की डिस्कशन करांगे। तो ऑफकोर्स जिथे यूनाइटेड स्टेट्स पॉलिटिक्स की गल आती एक बहुत वड्डी न्यूज़ जो इस हफ्ते निकली है जिदे बारे जानकारी मैं तुहानू डिटेल विच देना चाहती हूँ वो हैगी जो बाइडन का स्टिमुलस प्लान तुहाडे बैंक अकाउंट दे विच कदों वो पैसा आ सकता है उसकी गल करांगे बिल्कुल लाइव तुहाडे नाल जुड़े हैं गैस पी सर नाल जुड़ेंगे, तुसीं भी इसे तरह जुड़े रहो, मिलते हैं ब्रेक तो उस पार। ब्रेक तो बाद सारे का स्वागत, तुसी वेख रहे हो प्रोग्राम अज दा मुद्दा ते वक् वक् टॉपिक्स की गल हो रही है, बट अज मैं थोड़ी जी तुहाडे नाल जिथे फ्री स्पीच की गल आती है खास करके सोशल मीडिया ते किस तरह तुहानू किन्नी क हद तक तुसी अपनी फ्रीडम नू एक्सरसाइज कर सकते उहदी गल हो रही है, जिथे किसान अंदोलन दी अपडेट्स तुहानू प्रोवाइड कर रहे हो उहदे बारे तां होपफुली सारिआं नू पता ही है किस तरह उत्थे इंडिया दे विच इस वेले किसान अंदोलन नू साइलेंट करन ले फ्री स्पीच ते किस तरह दी वायलेशंस वेखियां जा रही हैं, खास करके जिथे पत्रकारां दी एक्टिविस्ट दी गल आंदी है उन्हां दी आवाज़ नू रोकन दी कोशिश हो रही है ते जो वो सोशल मीडिया ते जिस तरह अपनी आवाज़ रख रहे उस चीज़ नू रोकन दी कोशिश हो रही है। बट यूनाइटेड स्टेट्स दे विच भी अज सानू ये वेखन नू मिले एक बड़े इंट्रस्टिंग तरीके दे नाल जिथे सरकार फ्री स्पीच दी गल आंदी है नीरा टंडन जो कि
President Biden the nomination hun for the Office of Management and Budget, jo ki fairly, you know, standard, boring, tusi keh sakde ho, boring ta nahi main kahangi, but you know, not koi bahut well known office nahi hega, hai na, like State Department or something like that. Eh budgets manage karde, but aaj Neera Tandon di nomination hearing de vich tusi keh lo kafi excitement vekhan nu mili, which is not characteristic of this office. Unhani ट्वीट्स नू लैके किस तरह उन्होंने कुछ पुरानी ट्वीट्स वख वख गवर्नमेंट ऑफिशियल्स नू बदनाम कर रही है दोनों पासे रिपब्लिकन्स एंड डेमोक्रेट्स उन्होंने मिच मकोनल के खिलाफ ट्वीट्स छड़ियाँ टेड क्रूज जो कि रिपब्लिकन हैं बर्नी सैंडर्स के खिलाफ ट्विटर से बहुत कुछ किया जो कि डेमोक्रेट्स हैं सो उत्थे एक यह भी चीज़ आई कि उन्होंने काफ़ी ट्वीट्स डिलीट करता सो ऑल दिस स्टफ आई वांट टॉक अबाउट इट बिकॉज ये चीज़ रेलेवेंट बन जाती है बिकॉज ये जो ऑफिस है बजट्स नू मैनेज करता है एंड इस तरह लग रहा है कि शायद Neera Tandon नू ए नॉमिनेशन ना मिले ट्विटर करके सो इस चीज़ ते मैं कमेंट लेना चाहती हाँ साडे गेस्ट तो मैं बहुत खुशी हो रही है बहुत समा हो गया है ये साडे प्रोग्राम ते नहीं आए तो मैं याद आ रही थी मैं अज सद्या इन्हां नू प्लीज़ जॉइन मी इन वेलकमिंग मिस्टर निर्मल मान निर्मल जी सत श्री अकाल सत श्री अकाल जी थैंक यू वेरी मच थैंक्स फॉर Of course. Nirmal ji, we missed you. And California de bhi yaad aa rahi hai. Appa ta itthe New York baithe haan. Bahut sardi de din chal rahe hai. Har dooje din snow pae jaandi hai. But tuhade utthe ta bahut vadhiya weather hai. So it's good to have you. Nirmal ji, you know, aaj appa thodi ji financial cheezan di gal karni hai. Ek ta Neera Tandon di nomination, jo ke Office of Management and Budget. And of course, jithe budget di gal aandi hai, utthe stimulus di bhi gal karange. But first, just as a matter of opinion jo aaj vapreya Neera Tandon di nomination hearing de vich jithe unna di tweets nu laake vak vak comments ditte gaye republicans so I mean you know would you say that ki oh comments sahi sige legitimate sige ya tonu lagda unna de vich koi hypocrisy matlab do double standard kuch vekhan nu mile aida di koi cheez vekhan nu mili देखो अज दे जड़ा करंट टाइम चल रहे ने अश्मिता इहदे विच मतलब के कमेंट्स या सही गल करन दी तां और खास करके असी जे एक बगैर हिपोक्रेसी दी गल जे आपां उम्मीद करिए किसी भी हुण पॉलिटिशियन तों ये थोड़ा साडी ज्यादा एक्सपेक्टेशन होणगी आई डोंट थिंक के और खास करके रिपब्लिकन पार्टी तों जिहदे विच इस टाइम मिच मकोनल लिंजी ग्राम टेड क्रूज सेसी अपना दूजा रूबियो हर इदा के जोड़े बंदे ने इदा के बंदे जड़े एक बारी कोई गल करते हैं मतलब कि वो बंदे लिंजी ग्राम वर्गे जोड़े कहते हैं कि ये बाद कह दौ मैनू के जो प्रेजिडेंट ओबामा ने अपने अपने मैरिट गार्डन जो हम अपने बन लगे अटर्नी जनरल उन्होंने नॉमीनेशन की जज बन वास्ते कहता है कि इन्ना थोड़ा टाइम रह गया असं इन अपरूव ही नहीं कर सकते कहता नैक्सट टाइम इफ वी डू इट जस्ट रिमाइंड मी जस्ट मैनशन माई नेम और वो बाल तो भी पिछले हट गया सो इन्हों की तो कोई भी आई थिंक कोई भी लैवल नहीं है कि थले जा सकते हैं हिपोक्रेसी का या इन्हों की गल कर लिए चाहे अपने इंडियन पॉलिटिशन की गल कर लिए राजनाथ उ मोदी जिहड़े आ के खड़े हो के कहिंदे सी कि किसानां नाल धक्का हो रहा किसानां दे नाल असीं हैगे राजनाथ वर्गा बंदा इह कहिंदा सी कि मैं किसानां दे नाल खड़ा हाँ इह रिस्पैक्टिव कि पार्टी तों आउंदे ने और अज कोई भी किसानां दे नाल नहीं खड़ा जस्ट बिकॉज ये पॉलिटिशियन गल करदे ने पॉलिटिशियन कदे भी वह हमेशा उही गल करदे ने जिहड़ा जिन्हां च उहनां नूं पर्सनल जिहड़ी उहनां नूं बेनीफिशियल हुंदी है इह तों अलावा टेड क्रूज़ की गल कर लो टेड क्रूज़ यही बंदा कहता है कि पीपल शुड टेक वेकेशन मैं तो इतने रात दिन रात रुकने तैयार हाँ वी शुड पास द बिल्स वी शुड स्टे हेयर इन वाशिंगटन डीसी और जो सब तो ज्यादा उस स्टेट के लोगों को लोड पई उदों वो वेकेशन कर रहा है I mean, that's a very interesting thing. मैं viewers की जानकारी लिए चीज़ नू थोड़ा जा होर elaborate करना चाहती हूँ because ये ता I mean इस ये पर इरी गल नहीं कितनी because ये कोई news story नहीं हैगी but it is something जो लोकन नू remind कराना चाहिए जब तो next time उन्हें वोट खास करके जो साडे viewers Texas उच बैठे सानू वेख रहे Ted Cruz तोड़े state तोड़ा elected official जब तो तोड़ी state दे विच historic low temperature weather मतलब लोका दी पाइपा
ਫ੍ਰੀਜ਼ ਹੋ ਗਈਆਂ, ਬਿਜਲੀ ਪਾਣੀ ਬੰਦ ਹੋ ਗਿਆ ਕਿੰਨੇ ਦਿਨਾਂ ਲਈ ਟੈਕਸਿਸ ਦੇ ਵਿੱਚ, ਸਿੰਗਲ ਡਿਜਿਟਸ, ਇੰਨੀ ਸਰਦੀ ਆਈ ਉੱਥੇ, ਲੋਕਾਂ ਦੀ ਜਾਨਾਂ ਗਈਆਂ ਇਸ ਚੀਜ਼ ਕਰਕੇ, ਇੱਕ ਬੱਚੇ ਦੀ ਜਾਨ ਗਈ ਇਸ ਕਰਕੇ, ਅਤੇ ਟੈਡ ਕਰੂਜ਼ ਆਪਣੀ ਫੈਮਲੀ ਦੇ ਨਾਲ ਕੈਂਕੂਨ ਮੈਕਸੀਕੋ ਵਿੱਚ ਤੁਰ ਰਿਹਾ ਸੀ। ਸੋ ਦਿਸ ਇਜ਼, ਆਈ ਮੀਨ ਦਿਸ ਡਿਡ ਹੈਪਨ ਐਂਡ ਆਮ ਗਲੈਡ ਯੂ ਬ੍ਰੌਟ ਦੈਟ ਅਪ। ਅਸ਼ਮਿਤਾ, ਦੈਟ ਗਾਈ ਇਜ਼, ਆਈ ਮੀਨ ਹੀ ਸੱਚ ਅ ਲੋ ਲੈਵਲ ਗਾਈ, ਆਈ ਮੀਨ ਆਈ ਸ਼ੁਡਨਟ ਸੇ ਦਿਸ ਔਨ ਏਅਰ, ਬਟ ਇਹਦਾ ਕੋਈ ਹੋਰ ਇਧਰ ਇਹ ਸਭ ਤੋਂ ਇੱਕ ਇੱਕ ਸਿਵਲਾਈਜ਼ ਵਰਲਡ ਲੈਂਗੁਏਜ ਦੇ ਸਭ ਤੋਂ ਬੈਸਟ ਵਰਡ ਇਹੀ ਹੈ ਕਿ ਲੋ ਲਾਈਫ ਗਾਏ। ਇੰਨਾ ਇੱਦਾਂ ਦਾ ਆਦਮੀ ਹੈ ਕਿ ਆ ਕੇ ਉਹਨੂੰ ਕਿਹਾ ਕਿ ਤੂੰ ਗਿਆ ਕਦ ਲਈ ਹੈ, ਕਹਿੰਦਾ ਕਿ ਇਹਨੋ ਮੇਰੀਆਂ ਮੈਂ ਤਾਂ ਨਹੀਂ ਜਾਣਾ, ਮੇਰੀਆਂ ਬੇਟੀਆਂ ਲੈ ਕੇ ਆਣ। ਮਤਲਬ ਹੀ ਇਜ਼ ਅ ਕਾਈਂਡ ਆਫ ਗਾਏ ਦੈਟ ਹੀ ਕੈਨ ਥਰੋ ਹਿਜ਼ ਓਨ ਕਿਡਸ ਅੰਡਰ ਦਾ ਬੱਸ। ਮੈਨੂੰ ਉਹਨਾਂ ਨੇ ਕਿਸੇ ਨੇ ਕਿਹਾ ਕਿ ਤੂੰ ਇਹਨਾਂ ਯੂ ਸ਼ੁਡਨਟ ਥਰੋ ਯੂਅਰ ਕਿਡਸ ਅੰਡਰ ਦਾ ਬੱਸ, ਕਹਿੰਦਾ ਮੈਂ ਤਾਂ ਇਹ ਸਟੇਟਮੈਂਟ ਨਹੀਂ ਦੇਣੀ, ਇਹ ਜੋਕ ਬਣਿਆ ਵੈਸੇ, ਮੈਂ ਤਾਂ ਇਹ ਸਟੇਟਮੈਂਟ ਨਹੀਂ ਦੇਣਾ, ਪਰ ਮੇਰੀ ਵਾਈਫ ਨੇ ਕਿਹਾ ਇਹ ਸਟੇਟਮੈਂਟ ਦੇ ਦੇ ਅਤੇ ਮੈਂ ਤਾਂ ਇਹ ਸਟੇਟਮੈਂਟ ਦੇਤੀ ਹੈ। ਸੋ ਟੈਕਨੀਕਲੀ ਦੀਸ ਗਾਈਜ਼ ਦੇ ਡੋਂਟ ਹੈਵ, ਯੂ ਨੋ, ਦੇਅਰ ਬੈਕਬੋਨ ਇਜ਼ ਮੋਰ ਲਾਈਕ ਅ ਜੈਲੀਫਿਸ਼। ਇਹਨਾਂ ਲੋਕਾਂ ਦਾ ਕੋਈ ਕੋਈ ਗਰਾਊਂਡ ਨਹੀਂ, ਕੋਈ ਇਹਨਾਂ ਦੀ ਵੈਲਿਊਜ਼ ਨਹੀਂ, ਕੁਛ ਨਹੀਂ। ਮਤਲਬ ਜਿਹੜੇ ਇੰਨਾ ਕੁਛ ਹੋਣ ਦੇ ਬਾਅਦ ਅਜੇ ਵੀ ਡੋਨਲਡ ਟਰੰਪ ਦੇ ਪਿੱਛੇ ਖੜੇ ਨੇ, ਉਹ ਇਹ ਗੱਲ ਕਰਨ ਆ ਕੇ ਨੀਟਾ ਟੰਡਨ ਵਾਲੇ ਟਵੀਟ ਕੀਤੀ ਨੇ। ਮਤਲਬ ਡੋਨਲਡ ਟਰੰਪ ਦੀ ਟਵੀਟ ਨੂੰ ਕਦੇ ਕਿਸੇ ਨੇ ਕੁਐਸਚਨ ਨਹੀਂ ਕੀਤਾ, ਓ ਇਟਸ ਜਸਟ ਅ ਜੋਕ, ਇਟ ਇਜ਼ ਜਸਟ, ਹੀ ਇਜ਼ ਨਾਟ ਸੀਰੀਅਸ, ਓ ਹੀ ਡਿਡਨਟ ਮੀਨ ਦੈਟ। ਔਰ ਇਹਨਾਂ ਟਵੀਟਸ ਨੂੰ ਜਾ ਕੇ ਗੱਲ ਕਰਨ ਵਾਸਤੇ ਇਹਨਾਂ ਲੋਕਾਂ ਨੂੰ ਆਈ ਥਿੰਕ ਲਿਟਰਲੀ ਦੇ ਸ਼ੁਡ ਹੈਵ ਸਮ ਮੋਰਲ ਵੈਲਿਊਜ਼, ਜੇ ਥੋੜ੍ਹੀ ਜਿਹੀ ਮੋਰਲ ਵੈਲਿਊਜ਼ ਹੁੰਦੀਆਂ, ਐਥਿਕਸ ਹੁੰਦੇ, ਤੇ ਸ਼ਾਇਦ ਇਸ ਗੱਲ ਦੇ ਉੱਤੇ ਨਹੀਂ ਵੋਟ ਕਰਨਾ, ਨਾ ਵੋਟ ਕਰਦੇ, ਪਰ ਇਹ ਗੱਲਾਂ ਨੂੰ ਉੱਤੇ ਲਿਆ ਕੇ ਮੈਰਿਟ ਮੈਰਿਟ ਤੇ ਆਪਣੀ ਵੋਟ ਹੋਣੀ ਚਾਹੀਦੀ ਹੈ ਬੇਸਡ ਔਨ ਦ ਮੈਰਿਟਸ, ਕਿ ਉਹਦੀ ਕੁਆਲੀਫਿਕੇਸ਼ਨਸ ਜਾਂ ਉਹਨਾਂ ਦੀ ਜੋ ਪ੍ਰੋਫੈਸ਼ਨਲ ਚੋਇਸਿਸ ਹਨ ਨੀਰਾ ਟੰਡਨ ਦੀ, ਉਹ ਇਸ ਆਫਿਸ ਲਈ ਸਹੀ ਹੈਗੀ ਜਾਂ ਨਹੀਂ। ਬਟ ਯੂਅਰ ਰਾਈਟ, ਇੱਕ ਇਹ ਵੀ ਪੁਆਇੰਟ ਬਹੁਤ ਵੱਡਾ ਬਣਦਾ ਹੈ ਕਿ ਇੱਕ ਪਾਸੇ ਤੁਸੀਂ ਜੋ ਰਿਪਬਲਿਕਨਸ ਨੇ ਉਹਨਾਂ ਨੂੰ ਟਵਿੱਟਰ 'ਤੇ ਕਰਕੇ ਉਹਨਾਂ ਨੂੰ ਕਿਹਾ ਕਿ ਆਪਾਂ ਇਹਨਾਂ ਨੂੰ ਨਹੀਂ ਵੋਟ ਪਾਉਣੀ, ਉਹੀ ਰਿਪਬਲਿਕਨਸ ਦੀ, ਆਈ ਮੀਨ ਮੀਡੀਆ ਬਾਈਟਸ ਹਨ, ਜਦੋਂ ਉਹਨਾਂ ਨੂੰ ਡੋਨਲਡ ਟਰੰਪ ਦੀ ਵੱਖ ਵੱਖ ਟਵੀਟਸ ਬਾਰੇ ਪੁੱਛਿਆ ਗਿਆ, ਐਗਜੈਕਟਲੀ ਲਾਈਕ ਯੂ ਸੈਡ ਕਿ ਯੂ ਨੋ ਕੋਈ ਗੱਲ ਨਹੀਂ, ਹੀ ਡਿਡਨਟ ਮੀਨ ਇਟ, ਜਾਂ ਆਪਾਂ ਉਹ ਟਵੀਟ ਪੜ੍ਹੀ ਨਹੀਂ ਹੈਗੀ, ਜਾਂ ਸਾਨੂੰ ਪਤਾ ਨਹੀਂ ਹੈ ਉਹ ਕੀ ਕਹਿ ਰਹੇ ਸੀ, ਜਾਂ ਆਪਾਂ ਉਹਦੇ 'ਤੇ ਕਮੈਂਟ ਨਹੀਂ ਕਰਨਾ। ਸੋ ਆਈ ਮੀਨ ਹਿਪੋਕ੍ਰੇਸੀ ਤਾਂ ਬਹੁਤ ਵੇਖਣ ਨੂੰ ਮਿਲ ਰਹੀ ਹੈ, ਬਟ ਇਨ ਐਨੀ ਕੇਸ ਯੂ ਨੋ ਇਟਸ ਇਸ ਤਰ੍ਹਾਂ ਜੋ ਇਸ ਤਰ੍ਹਾਂ ਦੀ ਨੋਮੀਨੇਸ਼ਨ ਹੈਗੀ, ਇਹਨੂੰ ਡਿਲੇ ਕਰਕੇ ਯੂ ਨੋ ਜੋ ਫਾਈਨੈਂਸ਼ੀਅਲ ਬਜਟਸ ਬਣਨੇ ਹੈ, ਉਸ ਚੀਜ਼ 'ਤੇ ਰਿਪਲ ਇਫੈਕਟ ਪੈ ਸਕਦਾ, ਖਾਸ ਕਰਕੇ ਅੱਜ ਦੀ ਡੇਟ ਦੇ ਵਿੱਚ ਜਿੱਥੇ ਲੋਕ ਕਿੰਨੇ ਡੈਸਪਰੇਟਲੀ ਯੂਨਾਈਟਿਡ ਸਟੇਟਸ ਵਿੱਚ ਇਨ ਨੀਡ ਹੈਗੇ ਕਿ ਬਜਟਸ ਪਾਸ ਹੋਣ, ਜਿੱਥੇ ਕੋਵਿਡ ਦੇ ਰਿਲੀਫ ਬਿੱਲ ਹਨ ਉਹ ਅੱਗੇ ਵਧਣ, ਅਤੇ ਸਰਕਾਰ ਇਸ ਤਰ੍ਹਾਂ ਦੀ ਜਿੱਦਾਂ ਕਹਿੰਦੇ ਨਾ ਸਿੰਪਲ ਚੀਜ਼ਾਂ 'ਤੇ ਆਪਣਾ ਟਾਈਮ ਪਾ ਰਹੀ ਹੈ, ਟਵਿੱਟਰ 'ਤੇ ਆਪਣਾ ਟਾਈਮ ਲਗਾ ਰਹੀ ਹੈ, ਇਨਸਟੈਡ ਆਫ ਟਾਕਿੰਗ ਅਬਾਊਟ ਦ ਮੈਰਿਟਸ ਆਫ ਸਮਵਨ ਇਨ ਦਿਸ ਪੋਜੀਸ਼ਨ। ਤੁਹਾਨੂੰ ਲੱਗਦਾ ਕਿ ਹਾਂਜੀ ਜੀ ਸਰ, ਆਈ ਥਿੰਕ ਇਹ ਲੋਕ ਜਿਹੜੇ ਨੇ ਖਾਸ ਕਰਕੇ ਜਿਹੜੇ ਪੋਲੀਟੀਸ਼ੀਅਨਸ ਨੇ, ਦੇ ਇਵਨ ਕੇਅਰ ਅਬਾਊਟ ਮੈਰਿਟਸ, ਔਰ ਆਈ ਥਿੰਕ ਕਿਤੇ ਨਾ ਕਿਤੇ ਅਸੀਂ ਲੋਕ ਵੀ ਨਾ ਦ ਵੋਟਰਸ, ਆਈ ਥਿੰਕ ਅਸੀਂ ਵੀ ਕਿਸੇ ਨਾ ਕਿਸੇ ਲੈਵਲ 'ਤੇ ਆ ਮੈਰਿਟਸ ਦੀ ਗੱਲ ਕਰਨ 'ਤੇ ਆਈਏ, ਅਤੇ ਮੈਰਿਟਸ ਨੂੰ ਆਪਾਂ ਵੀ ਇੱਕ ਤਰ੍ਹਾਂ ਨਾ ਅੱਖੋਂ ਪਰੋਖਾ ਕਰ ਦਿੱਤਾ। ਐਕਚੁਲੀ ਆਈ ਥਿੰਕ ਵੀ ਸਟਾਰਟਡ ਓਵਰ ਲੁਕਿੰਗ ਦੋਜ਼ ਮੈਰਿਟਸ। ਮਤਲਬ ਕਿ ਇੱਕ ਸਟੋਰ 'ਤੇ, ਸਿੰਪਲ ਸਟੋਰ 'ਤੇ, 7-Eleven 'ਤੇ ਜਾਂ ਡੰਕਨ ਡੋਨਟ 'ਤੇ ਕਲਰਕ ਲੱਗਣ ਵਾਸਤੇ ਤੁਹਾਨੂੰ ਆ ਕੇ ਪਹਿਲਾਂ ਪੁੱਛਦੇ ਕਿ ਕਿੰਨੇ ਦਿਨ ਕੰਮ ਕੀਤਾ, ਟ੍ਰੇਨਿੰਗ ਕੀਤੀ ਕਿ ਨਹੀਂ ਕੀਤੀ, ਹਾਊ ਮੱਚ ਐਕਸਪੀਰੀਅੰਸ ਯੂ ਹੈਵ ਵਿਦ ਡੀਲਿੰਗ ਵਿਦ ਕਸਟਮਰਸ, ਟਰੱਕ ਚਲਾਉਣ ਲਈ ਤੁਹਾਨੂੰ ਲਾਇਸੈਂਸ ਚਾਹੀਦਾ। ਪਰ ਇੰਡੀਆ ਦਾ ਪ੍ਰਾਈਮ ਮਿਨਿਸਟਰ ਬਣਨਾ ਹੋਵੇ ਤਾਂ ਚਾਹ ਵਾਲਾ ਬਣ ਸਕਦਾ, ਯੂ ਡੋਂਟ ਨੀਡ ਐਨੀ ਕੁਆਲੀਫਿਕੇਸ਼ਨ। ਅਮਰੀਕਾ ਦੇ ਵਿੱਚ ਬੰਦਾ ਬਣਨਾ ਚਾਹੀਦਾ, ਹੀ ਡਜ਼ਨਟ ਹੈਵ ਐਨੀ ਕੁਆਲੀਫਿਕੇਸ਼ਨ ਵਟਸੋਐਵਰ, ਨਾ ਉਹਨੂੰ ਹੋਰ ਤਾਂ ਹੋਰ ਉਹਨੂੰ ਗੱਲ ਕਰਨ ਦੀ, ਉਹਨੂੰ ਪ੍ਰੋਪਰ ਇੰਗਲਿਸ਼ ਬੋਲਣੀ ਨਹੀਂ ਆਉਂਦੀ, ਉਹਦੀ ਆਪਣੀ ਮਦਰ ਟੰਗ, ਇਸ ਤੋਂ ਇਲਾਵਾ ਉਹਨੂੰ ਦੂਜੀ ਲੈਂਗੁਏਜ ਆਉਂਦੀ ਨਹੀਂ ਸਾਨੂੰ, ਅਸੀਂ ਜਿਹੜੇ ਇਮੀਗ੍ਰੈਂਟਸ ਆਏ ਸਾਨੂੰ ਇੰਗਲਿਸ਼ ਨਹੀਂ ਕਈ ਵਾਰ ਬੋਲਣੀ ਆਉਂਦੀ, ਦੈਟਸ ਟੋਟਲੀ ਫਾਈਨ, ਵੀ ਸਟਿਲ ਨੋ ਮਲਟੀਪਲ ਲੈਂਗੁਏਜਸ, ਸਾਡੇ ਵਾਸਤੇ ਸੈਕਿੰਡ ਲੈਂਗੁਏਜ, ਥਰਡ ਲੈਂਗੁਏਜ ਆ, ਉਹ ਬੰਦਾ ਜਿਹਨੂੰ ਬੇਸਿਕ ਗ੍ਰੈਮਰ ਨਹੀਂ ਆਉਂਦੀ ਇੰਗਲਿਸ਼ ਦੀ, ਉਹ ਇੱਕ ਵਰਲਡ ਪਾਵਰ ਬਣ ਗਿਆ। ਸੋ ਆਹ ਜਿਹੜੀ ਗੱਲ ਕਰਦੇ ਨਾ ਤੁਸੀਂ ਕਿ ਇਹਨਾਂ ਦੀਆਂ ਕੁਆਲੀਫਿਕੇਸ਼ਨ ਦੀਆਂ, ਇਹਦੇ ਵਿੱਚ ਕਿਤੇ ਨਾ ਕਿਤੇ ਅਸੀਂ ਅਸੀਂ ਲੋਕ ਜਿਹੜੇ ਵੋਟਰ ਆ ਅਸੀਂ ਵੀ ਇਹ ਚ ਹੈਗੇ ਆ। ਆਮ ਗਲੈਡ ਨਿਰਮਲ ਜੀ ਤੁਸੀਂ ਇਹ ਰਿਸਪੋਂਸਿਬਿਲਿਟੀ ਪਾਈ ਹੈ, ਬਿਕੋਜ਼ ਅਗਰ ਇੱਕ ਚੀਜ਼ ਸਾਡੀ ਹੋਪ ਹੈ, ਸਾਡੀ ਆਸ ਹੈ ਕਿ ਚੇਂਜ ਹੋਏਗੀ ਆਉਣ ਵਾਲੇ ਸਮੇਂ ਦੇ ਵਿੱਚ, ਭਾਵੇਂ ਉਹ ਕੋਵਿਡ ਕਰਕੇ ਕਿਸ ਤਰ੍ਹਾਂ ਸਾਡੇ ਸਰਕਾਰ ਨੇ, ਸਾਡੇ ਇਲੈਕਟਿਡ ਅਫੀਸ਼ਲਸ ਨੇ ਆਮ ਪੋਪੂਲੇਸ਼ਨ ਦਾ, ਜਨਤਾ ਦਾ ਖਿਆਲ ਰੱਖਿਆ ਕੋਵਿਡ ਦੇ ਵਿੱਚ, ਐਂਡ ਹੁਣ ਕਿਸਾਨ ਅੰਦੋਲਨ ਦੇ ਵਿੱਚ ਜਿੱਥੇ ਸਰਕਾਰ ਦੇ ਅਸਲੀ ਰੂਪ ਵੇਖਣ ਨੂੰ ਮਿਲ ਰਿਹਾ, ਭਾਵੇਂ ਉਹ ਕਿਸੇ ਵੀ ਪਾਰਟੀ ਦੇ ਹੋਣ, ਕਿਸੇ ਵੀ ਇਲਾਕੇ ਸਟੇਟ ਦੇ ਹੋਣ, ਉਹ ਸਾਰੀ ਚੀਜ਼ਾਂ ਅੱਗੇ ਆ ਰਹੀਆਂ, ਅਤੇ ਹੋਪਫੁਲੀ ਵੋਟਰਸ ਦੇ ਵਿੱਚ ਵੀ
ਥੋੜ੍ਹੀ ਜਿਹੀ ਜਾਗਰੂਕਤਾ ਆਊਗੀ ਇਸ ਤੋਂ ਬਾਅਦ ਕਿ ਕਿਸ ਤਰ੍ਹਾਂ ਉਹਨਾਂ ਨੇ ਵੋਟ ਪਾਉਣੀ ਅਤੇ ਕੈਂਡੀਡੇਟਸ ਨੂੰ ਪਰਖਣਾ ਹੈ। ਇੱਥੇ ਇੱਕ ਛੋਟੀ ਜਿਹੀ ਬ੍ਰੇਕ ਲਈ ਰੁਕਦੇ ਹਾਂ ਨਿਰਮਲ ਜੀ, ਤੁਸੀਂ ਜੁੜੇ ਰਹੋ ਸਾਡੇ ਨਾਲ ਅਤੇ ਮੈਂ ਵਿਊਅਰਸ ਨੂੰ ਦੱਸਣਾ ਚਾਹੁੰਦੀ ਹਾਂ ਤੁਸੀਂ ਵੀ ਜੁੜੇ, ਤੁਹਾਡੇ ਕਾਲਸ ਵੀ ਚੁੱਕਾਂਗੇ ਅਤੇ ਇਸ ਨੈਕਸਟ ਸਟਿਮੂਲਸ ਬਿੱਲ ਦੀ ਗੱਲ ਕਰਾਂਗੇ, ਤੁਹਾਡੇ ਬੈਂਕ ਅਕਾਊਂਟ ਵਿੱਚ ਕਦੋਂ ਉਹ ਪੈਸਾ ਆਊਗਾ ਨਹੀਂ ਆਊਗਾ ਉਹਦੀ ਗੱਲ ਬ੍ਰੇਕ ਤੋਂ ਸਪਾਰ। ਬ੍ਰੇਕ ਤੋਂ ਬਾਅਦ ਸਾਰਿਆਂ ਦਾ ਸਵਾਗਤ, ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਅੱਜ ਦਾ ਮੁੱਦਾ ਲਾਈਵ ਤੁਹਾਡੇ ਨਾਲ ਜੁੜੇ ਹਨ ਅਤੇ ਮੈਂ ਚਾਹੁੰਦੀ ਹਾਂ ਅਗਰ ਤੁਹਾਡੇ ਕੋਲ ਕੋਈ ਕੁਐਸਚਨਸ ਹਨ ਜਿੱਥੇ ਇਹ ਨੈਕਸਟ ਸਟਿਮੂਲਸ ਪੈਕੇਜ ਦੀ ਡਿਸਕਸ਼ਨ ਚੱਲ ਰਹੀ ਹੈ, ਖਾਸ ਕਰਕੇ ਤੁਹਾਨੂੰ ਪੇਮੈਂਟਸ ਆਉਣਗੀ ਨਹੀਂ ਆਉਣਗੀ ਕਿੰਨੀ ਕੁ ਦੀਆਂ ਆਉਣਗੀਆਂ ਉਹਦੀ ਗੱਲ ਹੋ ਰਹੀ ਹੈ, ਅਤੇ ਸਾਡੇ ਨਾਲ ਜੁੜੇ ਹਨ ਫਾਈਨੈਂਸ਼ੀਅਲ ਐਕਸਪਰਟ ਨਿਰਮਲ ਮਾਨ ਜੀ ਕੈਲੀਫੋਰਨੀਆ ਤੋਂ। ਨਿਰਮਲ ਜੀ ਇੱਕ ਵਾਰੀ ਫਿਰ ਤੁਹਾਡਾ ਪ੍ਰੋਗਰਾਮ ਦੇ ਵਿੱਚ ਸਵਾਗਤ, ਗੁੱਡ ਟੂ ਹੈਵ ਯੂ ਐਜ਼ ਆਲਵੇਜ਼। ਨਿਰਮਲ ਜੀ, ਆਈ ਨੋ ਤੁਹਾਡੀ ਓਬਵੀਅਸਲੀ ਐਕਸਪਰਟੀਜ਼ ਪ੍ਰੋਫੈਸ਼ਨਲੀ ਫਾਈਨੈਂਸ ਦੀ ਦੁਨੀਆ ਦੇ ਵਿੱਚ ਹੈਗੀ, ਬਟ ਤੁਸੀਂ ਕਾਫੀ ਪੋਲੀਟਿਕਸ ਦੇ ਵਿੱਚ ਸਾਡੇ ਨਾਲ ਕਮੈਂਟ ਕਰਦੇ ਰਹਿੰਦੇ ਹੋ ਅਤੇ ਨੀਰਾ ਟੰਡਨ ਦੀ ਨੋਮੀਨੇਸ਼ਨ ਦੀ ਗੱਲ ਚੱਲ ਰਹੀ ਸੀ, ਕਿਸ ਤਰ੍ਹਾਂ ਸ਼ਾਇਦ ਉਹਨਾਂ ਨੂੰ ਇਹ ਨੋਮੀਨੇਸ਼ਨ ਨਾ ਮਿਲੇ ਟਵਿੱਟਰ ਕਰਕੇ। ਵਨਸ ਅਗੇਨ ਸਟਰੇਂਜ ਟਾਈਮਸ ਦੈਟ ਵੀ ਲਿਵ ਇਨ। ਐਨੀਵੇਜ਼, ਹੁਣ ਗੱਲ ਕਰਦੇ ਹਾਂ ਸਟਿਮੂਲਸ ਦੀ, ਜੋ ਪ੍ਰੈਜ਼ੀਡੈਂਟ ਬਾਈਡਨ ਦੀ ਆਪਾਂ ਕਹਿ ਸਕਦੇ ਹਾਂ ਇਟ ਵਾਸ ਪ੍ਰੋਬਬਲੀ ਹਿਸ ਫਸਟ ਪ੍ਰਾਇਓਰਿਟੀ, ਰਾਈਟ? ਆਈ ਮੀਨ ਜਦੋਂ ਉਹ ਆਫਿਸ ਵਿੱਚ ਆਏ ਹਨ, ਤੁਹਾਡੇ ਖਿਆਲ 'ਚ ਸਮਵਨ ਹੂ ਡੀਲਸ ਵਿਦ ਤੁਸੀਂ ਲੋਕਾਂ ਜੋ ਕਾਫੀ ਕਰਜ਼ੇ ਦੇ ਥੱਲੇ ਤੁਸੀਂ ਕਹਿ ਲਓ ਉਹਨਾਂ ਨੂੰ ਬਹੁਤ ਜ਼ਿਆਦਾ ਡੈਟ ਹੁੰਦਾ ਉਹਨਾਂ ਦੇ ਨਾਲ ਕੰਮ ਕਰਦੇ ਹੋ ਅਤੇ ਕੋਵਿਡ ਦੇ ਦੌਰਾਨ ਇਹ ਚੀਜ਼ ਹੋਰ ਵੀ ਐਗਜੈਜਰੇਟ ਹੋਈ ਹੈ, ਤੁਹਾਡੇ ਖਿਆਲ 'ਚ ਜੋ ਬਾਈਡਨ ਨੇ ਇਸ ਚੀਜ਼ ਨੂੰ ਆਪਣਾ ਪਹਿਲਾ ਤੁਸੀਂ ਕਹਿ ਲਓ ਬਿਗ ਏਜੰਡਾ ਆਈਟਮ ਰੱਖਿਆ, ਯੂ ਨੋ ਵਟ ਯੂ ਸੀ ਇਨ ਦੈਟ? ਯੂ ਥਿੰਕ ਦੈਟ ਵਾਸ ਦ ਰਾਈਟ ਮੂਵ ਔਰ ਦੇਰ ਇਜ਼ ਸਮਥਿੰਗ ਐਲਸ ਯੂ ਸ਼ੁੱਡ ਹੈਵ ਬੀਨ ਫੋਕਸਿੰਗ ਔਨ? ਵੈਲ, ਦੈਟਸ ਡੈਫਨਿਟਲੀ ਦ ਨੀਡ ਆਫ ਦ ਆਵਰ, ਅੱਜ ਜ਼ਰੂਰਤ ਹੈਗਾ ਹੀ ਇਸ ਟਾਈਮ, ਲੋਕ ਦੇ ਆਰ ਸਫਰਿੰਗ ਕਿ ਲੋਕਾਂ ਦੀ ਇਨਕਮ ਜਿਹੜੀ ਹੈ ਘੱਟ ਗਈ ਹੈ, ਹੋਰ ਖਰਚੇ ਵਧੇ ਹੋਏ ਨੇ, ਈਵਨ ਦੋ ਉਹਦੇ ਉੱਤੇ ਯੂ ਨੋ ਐਵਿਕਸ਼ਨ ਫੋਰਕਲੋਜ਼ਰ ਮੋਰੇਟੋਰੀਅਮ ਲੱਗੇ ਹੋਏ ਨੇ, ਕ੍ਰੈਡਿਟ ਕਾਰਡ ਦੇ ਬਿੱਲ ਦੇਣੇ ਅਜੇ ਇੰਪੋਰਟੈਂਟ ਨਹੀਂ ਹੈਗੇ, ਬਟ ਐਟ ਸਮ ਪੁਆਇੰਟ ਇਟ ਵਿਲ ਕਮ ਟੂ ਐਨ ਐਂਡ ਐਂਡ ਦੈਨ ਪੀਪਲ ਹੈਵ ਟੂ ਮੇਕ ਦੋਜ਼ ਪੇਮੈਂਟਸ। ਐਜ਼ ਇਫ ਯੂ ਕੰਪੇਅਰ ਟੂ ਐਨੀ ਅਦਰ ਡਿਵੈਲਪ ਕੰਟਰੀ, ਹਾਂ ਅਸੀਂ ਬਹੁਤ ਪਿੱਛੇ ਹਾਂ, ਯੂ ਨੋ ਜਪਾਨ ਵਰਗੀਆਂ ਕੰਟਰੀਆਂ, ਜਰਮਨੀ ਵਰਗੀ ਕੰਟਰੀਆਂ ਆਲਮੋਸਟ 100% ਇਹਨਾਂ ਦੀ ਇਨਕਮ ਰਿਪਲੇਸ ਕੀਤੀ ਹੋਈ, ਜਿਹੜੇ ਲੋਕ ਘਰਾਂ 'ਚ ਬੈਠੇ ਹੋਏ ਨੇ। ਈਵਨ ਦੋ ਵੀ ਹੈਵ ਵਨ ਆਫ ਦ ਰਿਚੈਸਟ ਕੰਟਰੀ ਔਨ ਫੇਸ ਆਫ ਅਰਥ, ਫਿਰ ਵੀ ਮਤਲਬ ਜਿਹੜਾ ਲਾਸਟ ਟਾਈਮ $600 ਦਿੱਤਾ ਸੀ ਰਿਪਬਲਿਕਨਸ ਨੇ ਜਿਹੜਾ ਅਪਰੂਵ ਕੀਤਾ ਸੀ, ਦੈਟ ਵਾਜ਼ ਨਾਟ ਇਨਫ, $600 ਉੱਤੇ ਕੁਛ ਵੀ ਨਹੀਂ ਹੁੰਦਾ। ਆਈ ਮੀਨ 2000 ਦੀ ਗੱਲ ਹੋਈ ਸੀ, ਈਵਨ ਲਾਸਟ ਮਿੰਟ ਦੇ ਉੱਤੇ ਤਾਂ ਫਾਰਮਰ ਪ੍ਰੈਜੀਡੈਂਟ ਟਰੰਪ ਨੇ ਵੀ ਕਿਹਾ ਹੈ ਕਿ 2000 ਹੋਣਾ ਚਾਹੀਦਾ, ਈਵਨ ਦੋ ਉਹਦੀ ਆਪਣੀ ਪਾਰਟੀ ਨੇ ਇੰਨਾ ਪੌੜਾ ਪਾਇਆ ਸੀ, ਨਹੀਂ ਤਾਂ 2000 ਤੋਂ ਹੀ ਕੰਮ ਜਿਹੜਾ ਸ਼ੁਰੂ ਹੋਇਆ। ਹੁਣ ਇਸ ਟਾਈਮ ਜਿਹੜਾ ਆ ਰਿਹਾ, ਠੀਕ ਹੈ, ਡੈਫੀਨੇਟਲੀ ਇਸ ਬਿੱਲ ਦੇ ਵਿੱਚ ਕੁਛ ਮੈਜੋਰਿਟੀ ਚੀਜ਼ਾਂ ਆਲ ਸੇ ਆਈ ਐਗਰੀ ਵਿਦ, ਬਟ ਕੁਛ ਚੀਜ਼ਾਂ ਜਿਹੜੀਆਂ ਉਹਨਾਂ ਨੇ ਇਸ ਟਾਈਮ ਸ਼ਾਇਦ ਇੰਟਰੋਡਿਊਸ ਨਾ ਕਰਦੇ, ਬਟ ਆਈ ਥਿੰਕ ਦੇ ਆਰ ਟ੍ਰਾਈਂਗ ਟੂ ਸਨੀਕ ਇਨ ਸਮਥਿੰਗ ਵਿਦ ਦਿਸ ਬਿੱਲ, ਜਿਹੜੀਆਂ ਓਵਰਆਲ ਸ਼ਾਇਦ ਫਾਇਦੇਮੰਦ ਨਾ ਹੋਣ। ਸੋ ਮੈਂ ਪੀਪਲ ਕੈਨ ਡਿਸਐਗਰੀ ਵਿਦ ਮੀ ਜੀ, ਮੈਂ ਇਹਦੇ ਬਾਰੇ ਥੋੜੀ ਜਿਹੀ ਹੋਰ ਡੀਟੇਲ ਗੱਲ ਤੁਹਾਡੇ ਨਾਲ ਕਰਨਾ ਚਾਹੁੰਦੀ ਹਾਂ, ਬਿਕੋਜ਼ ਯੂ ਨੋ ਵਨਸ ਅਗੇਨ ਹੁਣ ਜੋ ਡੈਮੋਕ੍ਰੈਟਿਕ ਪਾਰਟੀ ਹੈਗੀ ਉਹਨਾਂ ਦੇ ਕੋਲ ਕੰਟਰੋਲ ਹੈ, ਸੋ ਯੂ ਨੋ ਦੇ ਕੈਨ ਯੂਜ਼ ਸਮ ਯੂ ਨੋ ਪੋਲੀਟੀਕਲ ਮਨੂਵਰਿੰਗ, ਐਂਡ ਇਹ ਜੋ $1.9 trillion ਦਾ ਬਿੱਲ ਹੈਗਾ ਉਹਨੂੰ ਪਾਸ ਕਰ ਸਕਦੇ ਆ ਬਿਨਾਂ ਫਿਲਬਸਟਰ ਦੇ, ਮਤਲਬ ਬਿਨਾਂ ਰਿਪਬਲਿਕਨਸ ਦੀ ਕੋਸ਼ਿਸ਼ ਰੋਕਣ ਦੀ ਕੋਈ ਉਹਦੇ 'ਤੇ ਅਸਰ ਕਰੇ ਉਹਦੇ ਬਾਵਜੂਦ ਇਹ ਪਾਸ ਹੋ ਸਕਦਾ ਹੈ, ਬਿਕੋਜ਼ ਵਾਈਸ ਪ੍ਰੈਜੀਡੈਂਟ ਕਮਾਲਾ ਹੈਰਿਸ ਟਾਈ ਬ੍ਰੇਕਿੰਗ ਵੋਟ ਪਾ ਸਕਦੀ ਹੈ ਹਾਊਸ ਦੇ ਵਿੱਚ, ਸੋ ਲੱਗਦਾ ਹੈ ਮੋਸਟ ਲਾਈਕਲੀ ਇਹ ਬਿੱਲ ਪਾਸ ਹੋਏਗਾ। ਬਟ ਤੁਸੀਂ ਕਹਿ ਰਹੇ ਉਹਦੇ ਵਿੱਚ ਕੁਝ ਇਹੋ ਜਿਹੀ ਚੀਜ਼ਾਂ ਹੈਗੀਆਂ ਜੋ ਲੌਂਗ ਟਰਮ ਲਈ ਪ੍ਰੋਬਬਲੀ ਇੰਨੀ ਬੈਨੀਫਿਸ਼ਲ ਨਹੀਂ ਹੈਗੀਆਂ, ਸੋ ਲੈਟਸ ਗੋ ਥਰੂ ਦੈਟ ਅ ਲਿਟਲ ਬਿਟ, ਰਾਈਟ? ਬਿਕੋਜ਼ ਜੋ ਇਹ ਬਿੱਲ ਹੈ ਅਗਰ ਆਪਾਂ ਦੋਨੋਂ ਪਾਸੇ ਦੀ ਗੱਲ ਰੱਖਦੇ ਹਾਂ, ਔਨ ਵਨ ਹੈਂਡ ਇਟਸ ਬਹੁਤ ਇੰਪੋਰਟੈਂਟ ਹੈ ਕਿ ਜੋ ਲੋਕ ਜਿਹਨਾਂ ਨੂੰ ਬਹੁਤ ਲੋੜ ਹੈਗੀ ਇਸ ਵੇਲੇ ਫਾਈਨੈਂਸ਼ੀਅਲ ਅਸਿਸਟੈਂਸ ਦੀ, ਉਹਨਾਂ ਦੀ ਪੋਕਿਟ ਦੇ ਵਿੱਚ ਥੋੜ੍ਹਾ ਜਿਹਾ ਪੈਸਾ ਪਾਉਂਦਾ ਹੈ ਅਤੇ ਇਕੋਨਮੀ ਨੂੰ ਵੀ ਸਟਿਮੂਲੇਟ ਕਰਦਾ, ਬਿਕੋਜ਼ ਉਹ ਲੋਕਾਂ ਨੇ ਉਸ ਪੈਸੇ ਦੇ ਨਾਲ ਅੱਗੇ ਖਰਚੇ ਕਰਨੇ, ਉਹਨਾਂ ਨੇ ਉਸ ਪੈਸੇ ਨੂੰ ਸੇਵ ਤਾਂ ਕਰਕੇ ਰੱਖਣਾ ਨਹੀਂ, ਉਹਨਾਂ ਦੇ ਖਰਚੇ ਜੋ ਹੋਰ ਤਾਂ ਉਹੀ ਕਰਨਗੇ। ਬਟ ਐਟ ਦ ਸੇਮ ਟਾਈਮ ਜੋ ਇਹ ਬਜਟ ਨੂੰ ਅਫੈਕਟ ਕਰੇਗਾ ਇਹਦੇ ਲੌਂਗ ਟਰਮ ਕੋਨਸੀਕੁਐਂਸਿਸ ਹੋ ਸਕਦੇ ਹੈ ਕੰਟਰੀ ਦੇ ਬਜਟ 'ਤੇ ਅਤੇ ਕੰਟਰੀ ਦੀ ਫਾਈਨੈਂਸ਼ੀਅਲ ਹੈਲਥ 'ਤੇ, ਸੋ ਤੁਹਾਨੂੰ ਕੀ ਲੱਗਦਾ ਕਿ ਇਹ ਕੀ ਕੁਛ ਚੀਜ਼ਾਂ ਇਹਦੇ ਵਿੱਚ ਤੁਹਾਨੂੰ ਕੰਸਰਨਿੰਗ ਲੱਗਦੀਆਂ ਤੁਹਾਡੇ ਓਪੀਨੀਅਨ ਦੇ ਵਿੱਚ? ਦੇਖੋ, ਪਹਿਲੀ ਗੱਲ ਤਾਂ ਜਿਹੜਾ ਟੋਟਲ ਡੈਟ ਹੈ ਇਸ ਟਾਈਮ ਯੂ ਐਸ ਦੇ ਉੱਤੇ ਤਕਰੀਬਨ $22 trillion ਆਲਰੇਡੀ ਹੈਗਾ, ਜਿਹਦੇ 2 trillion ਹੋਰ ਐਡ ਹੋ ਗਿਆ ਤਾਂ ਆਈ ਡੋਂਟ ਥਿੰਕ ਇਟ ਵਿਲ ਮੇਕ ਅ ਸਿਗਨੀਫਿਕੈਂਟ, ਈਵਨ ਦੋ ਟ੍ਰਿਲੀਅਨ ਇਜ਼ ਅ ਲੋਟ ਆਫ ਮਨੀ, ਇਟਸ ਨਾਟ ਲੈਸ ਮਨੀ, ਇਟਸ ਲੋਟ ਆਫ ਮਨੀ।
ਅੱਛਾ ਜਿੱਥੇ 22 ਉੱਥੇ 24 ਹੋ ਜਾਏਗਾ ਸੋ ਇਟ ਇਜ਼ ਅਨਦਰ ਵੇਰੀ ਪੋਰ ਇਨ ਲੁੱਕ ਐਟ ਇਟ ਪਰ ਜਿਹੜੀ ਇੱਕ ਜਿਹੜਾ ਇੱਕ ਪੁਆਇੰਟ ਜਿਹੜਾ ਮੈਨੂੰ ਜਿਹੜਾ ਇਹਦੇ 'ਚ ਥੋੜ੍ਹਾ ਜਿਹਾ ਲੱਗ ਰਿਹਾ ਕਿ ਜਿਹੜਾ ਇਹਦੇ 'ਚ ਜ਼ਰੂਰੀ ਨਹੀਂ ਹੈਗਾ ਵਿਚ ਇਜ਼ ਹਰ ਚੀਜ਼ ਦੀ ਪ੍ਰਾਈਸ ਟੈਗ ਹੈ ਐਂਡ ਵੀ ਕੈਨ ਗੋ ਓਵਰ ਐਵਰੀਥਿੰਗ ਕਿ ਪ੍ਰਾਈਸ ਟੈਗ ਇਹ ਕੀ ਹੈਗੀ ਇਹਦੀ ਪ੍ਰਾਈਸ ਟੈਗ ਹੈਗੀ ਅਬਾਊਟ $45.4 billion ਜਿਹਦੇ 'ਚ ਤੁਸੀਂ ਗੱਲ ਕਰਦੇ ਹੋ ਮਿਨੀਮਮ ਵੇਜ ਇਨਕਰੀਜ਼ ਦੀ ਜੀ ਫਰਮ 7 point ਫੈਡਰਲ ਮਿਨੀਮਮ ਵੇਜ ਜਿਹੜੀ 7.25 ਤੋਂ ਲੈ ਕੇ 9 ਪਹਿਲਾਂ ਰਾਈਟ ਅਵੇ 9.5 ਹੋਏਗੀ ਔਰ ਹੌਲੀ ਹੌਲੀ 2025 ਤੱਕ ਗ੍ਰੈਜੁਅਲੀ ਇਨਕਰੀਜ਼ ਹੁੰਦੀ ਹੈ $15 ਤੱਕ ਚਲੇ ਜਾਏਗੀ ਓਕੇ ਆਈ ਥਿੰਕ ਇੱਕੋ ਹੀ ਜੇ ਆਪਾਂ ਗੱਲ ਕਰੀਏ ਤਾਂ ਪੂਰੀ ਦੁਨੀਆ ਦੇ ਵਿੱਚ ਸ਼ਾਇਦ ਸਾਡੀ ਇੱਕ US ਐਸੀ ਕੰਟਰੀ ਹੈ ਜਿਹਦੇ ਵਿੱਚ ਮਿਨੀਮਮ ਵੇਜ ਸਭ ਤੋਂ ਘੱਟ ਹੈਗਾ ਡਿਵੈਲਪ ਕੰਟਰੀ ਦੀ ਗੱਲ ਕੀਤੀ ਜਾਏ ਤਾਂ ਪੂਰੇ ਯੂਰਪ ਲੈ ਲਓ ਆਸਟ੍ਰੇਲੀਆ ਨਿਊਜ਼ੀਲੈਂਡ ਇਜ਼ਰਾਈਲ ਈਵਨ ਕੈਨੇਡਾ ਜਿੱਥੇ ਮਿਨੀਮਮ ਵੇਜ ਹੈ ਤੁਹਾਡੇ ਨਾਲ ਕਿਤੇ ਜ਼ਿਆਦਾ ਹੈਗਾ $7.5 ਕਿਤੇ ਵੀ ਨਹੀਂ ਹੈਗਾ ਬਟ ਹੁਣ ਥਰੂ ਆਊਟ ਨੈਸ਼ਨਲੀ ਉਹ ਕਰ ਦੇਣਾ ਇਹ ਔਨ ਵੈਸਟ ਵਰਜੀਨੀਆ ਜਾਂ ਵਾਇਓਮਿੰਗ ਦੇ ਵਿੱਚ ਉੱਥੇ ਲੋਡ ਨਹੀਂ ਹੈਗੀ ਲੋਕਾਂ ਦੀ ਇੰਨੇ ਖਰਚੇ ਨਹੀਂ ਹੈਗੇ ਆਫਕੋਰਸ ਜੇ ਨਿਊਯਾਰਕ 'ਚ ਤੁਸੀਂ ਬੈਠੇ ਹੋ ਤਾਂ ਸ਼ਾਇਦ $15 ਵੀ ਤੁਹਾਡੇ ਵਾਸਤੇ ਥੋੜ੍ਹੇ ਪੈਣਗੇ ਜ਼ਿਆਦਾ ਉਹ ਵੀ ਜ਼ਿਆਦਾ ਉਹ ਤੋਂ ਜ਼ਿਆਦਾ ਲੋਡ ਹੈਗੀ ਹੈ ਜੀ ਪਰ ਪ੍ਰੋਬਲਮ ਇਹ ਹੈ ਦੇਖੋ ਕਿ ਤੁਸੀਂ ਓਵਰਆਲ ਸਾਰੇ ਪਾਸੇ ਮਿਨੀਮਮ ਵੇਜ ਵਧਾ ਦਿੱਤੀ ਡੈਫੀਨੇਟਲੀ ਲੋਕਾਂ ਦੀ ਹਾਊਸ ਹੋਲਡ ਇਨਕਮ ਵਧੇਗੀ ਆਈ ਨੋ ਅੱਜ ਵੀ ਇਹ ਹਾਲਾਤ ਨੇ US ਦੇ ਵਿੱਚ ਕਿ ਦੋ ਪੂਰਾ ਦੋਵੇਂ ਆਦਮੀ ਦੋ ਹਸਬੈਂਡ ਵਾਈਫ ਦੋਵੇਂ ਕੰਮ ਕਰਕੇ 40 hours ਵਰਕਿੰਗ ਅਪ ਤੇ ਸਟਿਲ ਕੈਨ ਮੇਕ ਦੇ ਐਂਡ ਮੀ 7.5-8 dollars ਦੇ ਨਾਲ ਮੁਸ਼ਕਲ ਹੋ ਜਾਂਦਾ ਆਪਣਾ ਘਰ ਚਲਾਉਣਾ ਠੀਕ ਹੈ ਵਧਾਉਣੀ ਚਾਹੀਦੀ ਹੈ ਪਰ ਡਿਪੈਂਡਿੰਗ ਔਨ ਹਰ ਦੇਖੋ ਜੇ ਤੁਸੀਂ ਕਿਸੇ ਵੀ ਕਾਰਪੋਰੇਟ ਸੈਕਟਰ ਜੋਬ ਕਰਦੇ ਹੋ ਔਰ ਖਾਸ ਕਰਕੇ ਜੇ ਪ੍ਰੋਫੈਸ਼ਨਲ ਜੋਬ ਕਰਦੇ ਕੰਪਿਊਟਰਸ ਦੇ ਵਿੱਚ ਕਰਦੇ ਹੋ ਜਾਂ ਕਿਤੇ ਤੁਹਾਡੀ ਜਿਹੜੀ ਪੇਸ ਹੁੰਦੀ ਹੈ ਉਹ ਤੁਹਾਡੇ ਡਿਪੈਂਡਿੰਗ ਔਨ ਲੋਕੇਸ਼ਨ ਕਿੱਥੇ ਹੁੰਦੀ ਹੈ ਨਿਊਯਾਰਕ ਸਿਟੀ ਮੈਨਹਟਨ 'ਚ ਵੀ ਕੰਮ ਕਰ ਰਹੇ ਹੋ ਯੂ ਮੇਕ ਮੋਰ ਮਨੀ ਐਜ਼ ਕੰਪੇਅਰ ਟੂ ਯੂ ਵਰਕਿੰਗ ਇਨ ਸਮਵੇਅਰ ਸਾਊਥ ਐਲਾਬਾਮਾ ਦੇ ਵਿੱਚ ਕਿਤੇ ਕਰਦੇ ਪਏ ਕੰਮ ਸੋ ਦੈਟਸ ਹਾਊ ਦਿਸ ਸ਼ੁੱਡ ਬੀ ਡਿਸਾਈਡਿਡ ਜੀ ਆਫਕੋਰਸ ਲੋਕਾਂ ਦੀ ਵਧੇਗੀ ਪਰ ਲੋਕਾਂ ਦੀ ਜਿਹੜੀ ਇਹਦੇ ਨਾਲ ਜਿਹੜੇ ਲੋਕ ਜਿਹੜਾ ਇੰਪਲੋਇਰ ਹੈ ਜਿਹੜਾ ਸਮਾਲ ਬਿਜ਼ਨਸ ਹੈ ਉਹ ਸ਼ਾਇਦ ਸਾਰਾ ਸਮਾਲ ਬਿਜ਼ਨਸ $15 ਅਫੋਰਡ ਨਹੀਂ ਕਰ ਸਕਦਾ ਜੀ 7.25 dollars ਤੋਂ ਸਿੱਧਾ $15 2025 ਤੱਕ ਡਬਲ ਤੋਂ ਵੀ ਜ਼ਿਆਦਾ ਹੋ ਜਾਣਾ ਜਿਹੜਾ ਬੰਦਾ 10 ਇੰਪਲੋਈ ਐਕਸਪੋਰਟ ਕਰ ਰਿਹਾ ਸ਼ਾਇਦ ਉਹ ਕੱਲ੍ਹ ਨੂੰ 5 ਹੀ ਅਫੋਰਡ ਕਰ ਪਾਏ 5 ਤੋਂ ਵੀ ਘੱਟ ਅਫੋਰਡ ਕਰ ਪਾਏ ਉਹਦੇ ਨਾਲ ਜਿਹੜੀ ਓਵਰਆਲ ਲਾਸ ਆਫ ਜੋਬ ਹੈ ਉਹ ਜਿਹੜਾ ਇਸ ਟਾਈਮ ਜਿਹੜੀ ਐਨਾਲਿਸਿਸ ਆ ਰਹੀ ਹੈ ਉਹ ਲੋਕਾਂ ਦੀ ਜੋਬ ਜ਼ਿਆਦਾ ਲੂਜ਼ ਹੋ ਜਾਣੀ ਇਹਦੇ ਨਾਲ ਜਿਹੜੀ ਜੋਬ ਮਾਈਗ੍ਰੇਸ਼ਨ ਆਊਟ ਆਫ ਕੰਟਰੀ ਜਿੱਦਾਂ ਪਹਿਲਾਂ ਹੁੰਦੀ ਰਹੀ ਹੈ ਕਿ ਟੈਕ ਜੋਬ ਬਾਹਰ ਚਲੇ ਗਈਆਂ ਨੇ ਇੱਦਾਂ ਜਿਹੜੀਆਂ ਬਾਕੀ ਜਿਹੜੀਆਂ ਬੈਕ ਆਫ ਇਹ ਜੋਬਸ ਨੇ ਸ਼ਾਇਦ ਉਹ ਵੀ ਕਿਸੇ ਨਾ ਕਿਸੇ ਲੈਵਲ ਤੇ ਐਸ ਕੰਟਰੀ ਤੋਂ ਮਾਈਗ੍ਰੇਟ ਹੋਣ ਬਾਹਰ ਹੋਣੀਆਂ ਸ਼ੁਰੂ ਹੋ ਜਾਣ ਸੋ ਇਹ ਜਿਹੜਾ ਬਿੱਲ ਹੈ ਜਿਹਨੂੰ ਕਰਨਾ ਵੀ ਪਾਸ ਤੇ ਇਹਨੂੰ ਬਿੱਲ ਨੂੰ ਇਹਨੂੰ ਸੈਪਰੇਟ ਰੱਖਣਾ ਚਾਹੀਦਾ ਸੀ ਇਸ ਬਿੱਲ ਦੇ ਵਿੱਚ ਪੈਂਡੈਮਿਕ ਦੇ ਬਿੱਲ ਦੇ ਵਿੱਚ ਇਹਨੂੰ ਨਹੀਂ ਫਿੱਟ ਕਰਨਾ ਚਾਹੀਦਾ ਕਿ ਇਹ ਬਿੱਲ ਦੇ ਨਾਲ ਵੀ ਆਪਾਂ ਦੂਜਿਆਂ ਦੇ ਨਾਲ ਇਹ ਬਿੱਲ ਵੀ ਲਗਾ ਲਈਏ ਨੇਮ ਆਫ ਦ ਗੇਮ ਰਾਈਟ ਉਹਨਾਂ ਨੂੰ ਮੌਕਾ ਮਿਲਿਆ ਤੇ ਅਫਕੋਰਸ ਉਸ ਮੌਕੇ ਦੇ ਜਿੰਨਾ ਉਹ ਜ਼ਿਆਦਾ ਫਾਇਦਾ ਉਠਾ ਸਕਦੇ ਹੈ ਉਠਾਣਗੇ ਆਈ ਐਮ ਸ਼ੋਰ ਬਟ ਨਿਰਮਲ ਜੀ ਗੋਇੰਗ ਬੈਕ ਅ ਲਿਟਲ ਬਿਟ ਰਾਈਟ ਆਈ ਐਮ ਕਿਊਰੀਅਸ ਕਿ ਅੱਜ ਦੀ ਡੇਟ ਦੇ ਵਿੱਚ ਫੈਡਰਲ ਮਿਨੀਮਮ ਵੇਜ $7.25 ਹੈਗੀ ਕਿੰਨੀ ਦੇਰ ਤੋਂ ਇਹ ਇਸ ਨੰਬਰ ਤੇ ਅਟਕੀ ਹੋਈ ਹੈ ਆਈ ਮੀਨ ਹਾਊ ਲੌਂਗ ਹੈਜ਼ ਇਟ ਬੀਨ ਲਾਸਟ ਟਾਈਮ ਕਦੋਂ ਇਨਕਰੀਸ ਹੋਈ ਸੀ ਮਿਨੀਮਮ ਵੇਜ ਤੁਹਾਨੂੰ ਅੰਦਾਜ਼ਾ ਹੈ ਆਈ ਡੋਨਟ ਨੋ ਆਈ ਕੈਨਟ ਰਿਕਾਲ ਬਟ ਆਈ ਨੋ ਕਾਫੀ ਦੇਰ ਟਾਈਮ ਹੋ ਗਿਆ ਰਾਈਟ ਸੋ ਦੇਖੋ ਜੀ ਫੈਡਰਲ ਹੈ ਜਿਹੜਾ ਸਟੇਟਸ ਤਾਂ ਜ਼ਿਆਦਾ ਹੁਣ ਐਲਏ ਦੇ ਵਿੱਚ ਲਾਸ ਐਂਜਲਸ ਈਵਨ ਵਾਸ਼ਿੰਗਟਨ ਸਟੇਟ ਦੇ ਵਿੱਚ ਸਿਆਟਲ ਦੇ ਵਿੱਚ ਉੱਥੇ ਮਿਨੀਮਮ ਵੇਜ 15 ਕਈ ਕਈ ਜਗ੍ਹਾ ਤੇ 15 ਤੋਂ ਵੀ ਜ਼ਿਆਦਾ ਹੈਗੀ ਹੈ ਜੀ ਜੀ ਨਿਊਯਾਰਕ ਦੇ ਵਿੱਚ ਵੀ 15 ਹੈ ਸੋ ਯੂ ਨੋ ਦੇਅਰ ਇਜ਼ ਦੈਟ ਆਪਸ਼ਨ ਹੈਗਾ ਸਟੇਟਸ ਦੇ ਕੋਲ ਬਟ ਜਦੋਂ ਆਪਾਂ ਫੈਡਰਲ ਦੀ ਗੱਲ ਕਰਦੇ ਹਾਂ ਜਿਸ ਤਰ੍ਹਾਂ ਤੁਸੀਂ ਕਿਹਾ ਦੁਨੀਆ ਦੇ ਸਾਰੇ ਡਿਵੈਲਪਡ ਕੰਟਰੀਜ਼ ਨੂੰ ਅਗਰ ਤੁਸੀਂ ਕੰਪੇਅਰ ਕਰੋ US ਦੇ ਵਿੱਚ ਫੈਡਰਲ ਤੌਰ 'ਤੇ ਹਲੇ ਵੀ ਜੋ ਮਿਨੀਮਮ ਵੇਜ ਦਾ ਪ੍ਰਾਈਸ ਹੈ ਉਹ ਬਹੁਤ ਲੋ ਹੈ ਈਵਨ ਇਨ ਅ ਸਟੇਟ ਲਾਈਕ ਜਿੱਦਾਂ ਤੁਸੀਂ ਵਾਇਓਮਿੰਗ ਦੀ ਗੱਲ ਕੀਤੀ ਹੈ ਰਾਈਟ ਵਾਇਓਮਿੰਗ ਦੇ ਵਿੱਚ ਲੋ ਮਿਨੀਮਮ ਵੇਜ ਕਿਉਂਕਿ ਲੋ ਪਾਪੂਲੇਸ਼ਨ ਹੈਗੀ ਲੋ ਕੋਸਟ ਆਫ ਲਿਵਿੰਗ ਹੈ ਦੈਟਸ ਫਾਈਨ ਪਰ ਉਸ ਛੋਟੀ ਪਾਪੂਲੇਸ਼ਨ ਕਰਕੇ ਜੋ ਮਜੋਰਿਟੀ ਸਟੇਟਸ ਹਨ ਜਿੱਥੇ ਇਸ ਮਿਨੀਮਮ ਵੇਜ ਦੇ ਨਾਲ ਲੋਕਾਂ ਦਾ ਨਹੀਂ ਸਰ ਰਿਹਾ ਯੂ ਨੋ ਐਂਡ ਮੇ ਬੀ ਇਹ ਜੋ ਕੈਚਅਪ ਗੇਮ ਪਲੇ ਹੋ ਰਹੀ ਹੈ ਕਿ ਇੰਨੇ ਡੈਕੇਡਸ ਤੋਂ ਇਹ ਨੰਬਰ ਇੱਥੇ ਅਟਕਿਆ ਹੋਇਆ ਕਿ ਹੁਣ ਆਪਾਂ ਵੀ ਹੈਵ ਟੂ ਮੇਕ ਅਪ ਫੋਰ ਦੈਟ ਲੋਸਟ ਟਾਈਮ ਡੂ ਯੂ ਥਿੰਕ ਦੈਟ ਉਹਦੇ ਬਾਵਜੂਦ ਵੀ ਇਹ ਜੋ ਇਨਕਲੂਜਨ ਹੈਗਾ ਇਸ ਬਿੱਲ ਦੇ ਵਿੱਚ ਇਹ ਨਾਜਾਇਜ਼ ਹੈ ਨਹੀਂ ਆਈ ਡੋਂਟ ਥਿੰਕ ਕਿ ਇਹ ਬਿੱਲ ਦੇ ਵਿੱਚ ਇਹ ਬਿੱਲ ਜਿਹੜਾ ਪਾਰਟਿਕੂਲਰਲੀ ਸਪੈਸੀਫਿਕਲੀ ਜਿਹੜਾ ਹੈ ਕਿ ਪੈਂਡੈਮਿਕ ਸਪੋਰਟ ਵਾਸਤੇ ਹੋਣਾ ਚਾਹੀਦਾ ਹੈ ਹੁਣ ਪੈਂਡੈਮਿਕ ਸਪੋਰਟ ਦਾ ਮਿਨੀਮਮ ਵੇਜ ਇਨਕਰੀਜ਼ ਇਟਸ ਬਿਲਕੁਲ ਜਿੱਦਾਂ ਤੁਸੀਂ ਕਿਹਾ ਅਸ਼ਮਿਤਾ ਜੀ ਬਹੁਤ ਚਿਰ ਤੋਂ ਅਟਕਿਆ ਹੋਇਆ ਪਿਛਲੇ ਆਈ ਡੋਂਟ ਨੋ ਫੋਰ ਡੈਕੇਡਸ ਹਰ ਗਵਰਨਮੈਂਟ ਨੇ ਕਿਹਾ ਸੀ ਵਧਾਵਾਂਗੇ ਵਧਾਵਾਂਗੇ ਵਧਾਉਂਦਾ ਕੋਈ ਨਹੀਂ
But that is a separate issue altogether. Mm-hmm. They should have increased it. That bill should come a separate bill. Mm-hmm. The pandemic de naal in which slide in karke chalo ji jithe inne sign karne ke inu vi naal apa pass shuru kar diye eh bill de utte ek proper jehdi hai discussion aur prop is sirf minimum wage increase. That's a big issue. Eh da long term impact bahut long term impact padna pandemic hopefully agge aas rakhde han ki hor vaccine aa gaya hai. ਅੱਜ ਦੀ ਨਵੀਂ ਖਬਰ ਹੈ ਕਿ ਮਡਰਨਾ ਫਾਈਜ਼ਰ ਤੇ ਜੌਨਸਨ ਜੌਨਸਨ ਨੇ ਕਿਹਾ ਕਿ ਬਾਈ ਐਂਡ ਆਫ ਮਾਰਚ ਵੀ ਹੈਵ 250 ਮਿਲੀਅਨ ਡੋਜ਼ਸ ਤੋ ਹੋ ਸਕਦਾ ਕਿ ਪੈਂਡੈਮਿਕ ਸ਼ਾਇਦ ਕੁਆਰਟ Q2 ਦੇ ਅਗਸਤ ਦੇ ਲਾਗੇ ਜਾ ਕੇ ਆਗੇ ਕਿਤੇ ਕੰਟਰੋਲ ਚ ਆ ਜਾਏ ਐਂਡ ਦੈਨ ਵੀ ਥਿੰਗ ਵਿਲ ਸਟਾਰਟ ਗੈਟਿੰਗ ਬੈਕ ਟੂ ਨਾਰਮਲ ਸ਼ਾਇਦ ਆਪਾਂ ਨੂੰ ਮਾਸਕ ਜਾਂ ਹੋਰ ਚੀਜ਼ਾਂ ਅਗਲੇ ਸਾਲ ਤੱਕ ਵੀ ਕੈਰੀ ਕਰਨੀਆਂ ਪੈਣ ਪਰ ਇਹ ਜਿਹੜਾ ਮਿਨੀਮਮ ਵੇਜ ਦਾ ਬਿੱਲ ਆ ਇਹਦੇ ਵਿੱਚ ਪਾਉਣ ਦੀ ਕੋਈ ਲੋੜ ਨਹੀਂ ਹੈਗੀ ਆਈ ਥਿੰਕ ਇਹਨੂੰ ਸੈਪਰੇਟ ਡਿਸਕਸ ਕੀਤਾ ਜਾਣਾ ਚਾਹੀਦਾ ਸੀ ਔਰ ਜੇ ਬਿੱਲ ਇਨਕਮ ਵਧਾਉਣੀ ਬਟ ਯੂ ਹੈਵ ਟੂ ਥਿੰਕ ਅਬਾਊਟ ਟੂ ਪਰਸਪੈਕਟਿਵ ਅੱਜ ਜਿਹੜਾ ਬੰਦਾ $10 ਪੇ ਕਰ ਰਿਹਾ ਇੱਕ ਬੰਦੇ ਨੂੰ ਉਹ ਡੈਫੀਨਿਟਲੀ ਮਿਨੀਮਮ ਵੇਜ ਨਾਲੋਂ ਜ਼ਿਆਦਾ ਪੇ ਕਰ ਰਿਹਾ ਪਰ ਹੁਣ ਕੱਲ੍ਹ ਨੂੰ 15 ਕਰਨੇ ਪੈਣੇ ਸੋ ਦੈਟਸ ਅ 50% ਇਨਕਰੀਜ਼ ਫਾਰ ਦੈਟ ਪਰਸਨ ਹੁਣ ਇੰਪਲੋਇਰ ਕੋਲ ਅੱਜ ਦੀ ਡੇਟ ਦੇ ਵਿੱਚ ਪੈਂਡੈਮਿਕ ਦੇ ਵਿੱਚ ਇੰਪਲੋਇਰ ਜ਼ਿਆਦਾ ਸਫਰ ਕਰ ਰਿਹਾ ਇੰਪਲੋਈ ਦੇ ਨਾਲੋਂ ਇੰਪਲੋਈ ਵੀ ਆਫਕੋਰਸ ਇੰਪਲੋਈ ਨੂੰ ਤੇ ਮਿਲਿਆ ਠੀਕ ਹੈ ਪੀਪੀ ਆਪਣਾ ਪਿਛਲੀ ਵਾਰ ਮਿਲਿਆ ਆਪਣਾ ਪੈਸੇ ਮਿਲੇ ਇਹਨਾਂ ਨੂੰ ਬਿਜ਼ਨਸ ਨੂੰ ਪਰ ਉਹਨਾਂ ਨੂੰ ਬਿਜ਼ਨਸ ਨੂੰ ਪੈਸੇ ਮਿਲੇ ਜਿਹਨਾਂ ਬਿਜ਼ਨਸ ਨੂੰ ਐਕਚੁਅਲੀ ਇੰਪਲੋਈ ਹੈਗੇ ਨੇ ਜਿਹਨਾਂ ਨੇ ਜਿਹਨਾਂ ਦਾ ਲਾਸ ਹੋਇਆ ਆਈ ਥਿੰਕ ਥੋੜ੍ਹਾ ਉਨੀ ਕੀ ਹੋ ਗਿਆ ਹੋਣਾ ਸਾਰਿਆਂ ਦੀ ਨਹੀਂ ਗੱਲ ਕਰਦਾ ਉਹਦੇ 'ਚ ਹੁਣ ਵੀ ਜਿਹੜਾ ਸੈਕਿੰਡ ਆਪਸ਼ਨ ਆਈ ਹੈ ਇਹਦੇ ਜਿੰਨੇ ਵੀ ਪਿਛਲੇ ਸਾਲ ਦੇ ਲੈ ਕੇ ਇਸ ਸਾਲ ਦੇ ਵਿੱਚ ਵਿਦਿਨ ਐਨੀ ਕੁਆਰਟਰ ਜਿਹੜੇ ਕੁਆਰਟਰ 'ਚ ਨੁਕਸਾਨ ਹੋਇਆ ਉਸ ਕੁਆਰਟਰ ਦੇ ਨੁਕਸਾਨ ਦੇ ਹਿਸਾਬ ਨਾਲ ਉਹਨਾਂ ਨੂੰ ਪੈਸੇ ਮਿਲਦੇ ਪਏ ਨੇ ਸੋ ਉਹ ਬਿਜ਼ਨਸ ਸਸਟੇਨ ਨਹੀਂ ਕਰਦੇ ਜਿੱਥੇ ਇੱਕ ਰੈਸਟੋਰੈਂਟ ਦੀ ਕਪੈਸਿਟੀ 100 ਬੰਦੇ ਦੀ ਸਿਰਫ ਅੱਜ ਉਹ 35 ਬੰਦੇ ਬਿਠਾ ਸਕਦੇ ਆ 50 ਬੰਦੇ ਬਿਠਾ ਸਕਦੇ ਨੇ ਉਹਨਾਂ ਦਾ ਈਵਨ ਦੋ ਤੇ ਇਹਨਾਂ ਨੇ ਆਪਣੀ ਇਨਕਰੀਜ਼ ਰੇਟ ਵਧਾ ਦਿੱਤੇ ਨੇ ਪਰ ਸਟਿਲ ਦੇ ਕੈਨ ਨਾਟ ਪਲੇ ਦਾ ਕੈਚ ਅਪ ਗੇਮ ਜਿਹੜਾ ਉਹਨਾਂ ਨੂੰ ਨੁਕਸਾਨ ਹੋ ਰਿਹਾ ਹੁਣ ਉਹਦੇ ਬਾਅਦ ਇੱਕ ਉਹਨਾਂ ਸਿਰ ਤੇ ਹੋਰ ਇਸ਼ੂ ਪੈ ਗਿਆ ਕਿ $9.5 ਕਰ ਦਿਓ ਸਿਰਫ ਸਾਡੇ ਰਾਈਟ ਵੇ $9.5 ਕਰ ਦਿਓ 7.25 ਤੋਂ ਔਰ ਉਹਦੇ ਬਾਅਦ ਉਹਦੇ ਉੱਤੇ ਇੰਪਲੋਇਰ ਟੈਕਸਿਸ ਇਹ ਟੈਕਸਿਸ ਪਾ ਕੇ ਉਹਨਾਂ ਨੂੰ ਘੱਟੋ ਘੱਟ 10% ਉੱਤੇ ਹੋਰ ਲਾ ਲਓ ਤੇ $10-12 ਜਿਹੜਾ ਉਹਨਾਂ ਨੂੰ ਹੁਣੇ ਦੇਣੇ ਪੈ ਜਾਣੇ ਰਾਈਟ ਵੇ ਉਹਨਾਂ ਵਾਸਤੇ ਬਿਜ਼ਨਸਿਸ ਨੇ ਹੋਰ ਸਫਰ ਕਰਨਾ ਲੌਂਗ ਟਰਮ ਦੇ ਵਿੱਚ ਔਰ ਬਿਜ਼ਨਸ ਜੇ ਔਰ ਐਸ ਕੰਟਰੀ ਦੇ ਵਿੱਚ ਤਾਂ ਸਭ ਤੋਂ ਵੱਡਾ ਇੰਪਲੋਇਮੈਂਟ ਜਿਹੜੀ ਜਨਰੇਟ ਕਰਦੀ ਹੈ ਉਹ ਸਮਾਲ ਬਿਜ਼ਨਸਿਸ ਜਨਰੇਟ ਕਰਦੇ ਨੇ ਸੋ ਸਮਾਲ ਬਿਜ਼ਨਸ ਨੂੰ ਜੇ ਇਸ ਟਾਈਮ ਇਸ ਸਿਚੁਏਸ਼ਨ ਦੇ ਵਿੱਚ ਜੇ ਮਾਰ ਪਈ ਤੇ ਆਈ ਥਿੰਕ ਓਵਰਆਲ ਇਕਾਨਮੀ ਵਾਸਤੇ ਸ਼ਾਇਦ ਉਹ ਚੰਗਾ ਨਾ ਹੋ You know, that's such an interesting point you make, Nirmal ji, ke basically toda kehn da bhav hai ek kisam da ke jo a stimulus bill hai jede naal businesses nu ya individuals nu states local governments nu financial assistance milni chahidi hai kyunki ode vich a minimum wage da portion include kita hoya hai paave tusi keh lo dhakke de naal nu ode vich ਪਾਤਾ ਗਿਆ ਕਿ ਉਹਦੇ ਨਾਲ ਸਮਾਲ ਬਿਜ਼ਨੈਸਿਸ ਨੂੰ ਐਂਡ ਦੈਨ ਬਾਈ ਐਕਸਟੈਂਸ਼ਨ ਉਹਨਾਂ ਦੇ ਇੰਪਲੋਈਜ਼ ਨੂੰ ਹੋਰ ਡੈਮੇਜ ਹੋ ਸਕਦਾ ਹੈ ਫਾਈਨੈਂਸ਼ੀਅਲੀ ਬਿਲਕੁਲ ਜੀ ਔਰ ਜੇ ਮੇਰਾ ਅੱਜ ਬਜਟ ਹੈ ਕਿ ਮੈਂ ਮੇਰਾ ਇੱਕ ਮਹੀਨੇ ਦਾ ਬਰਨ ਆਊਟ ਬਜਟ ਹੈਗਾ ਕਿ $50,000 ਖਰਚਣਾ $50,000 ਦੇ ਵਿੱਚ ਮੰਨ ਲਓ ਜੀ ਕਿ ਮੈਂ ਮਹੀਨੇ ਦੇ ਸਿਰਫ 10 ਇੰਪਲੋਈ ਰੱਖ ਸਕਦਾ ਕੱਲ ਨੂੰ ਹੁਣ ਜੇ ਮੇਰਾ $7.5 ਤੋਂ $7.25 ਤੋਂ $15 ਹੋ ਜਾਂਦਾ 10 ਇੰਪਲੋਈ ਤੋਂ ਸਿੱਧਾ ਮੈਨੂੰ 4 ਇੰਪਲੋਈਜ਼ ਤੇ ਆਉਣਾ ਪੈ ਜਾਣਾ ਤੇ ਹੁਣ ਜਿਹੜੇ 6 ਇੰਪਲੋਈਜ਼ ਨੇ ਚਲੋ ਮੈਂ ਕਿਸੇ ਤਰ੍ਹਾਂ ਹੋਲਡ ਕਰਕੇ 5 ਜਾਂ 6 ਵੀ ਰੱਖ ਲੈਣਾ ਜੇ 4 ਇੰਪਲੋਈ ਨੇ 4 ਇੰਪਲੋਈਜ਼ ਨੇ ਜੋਬ ਬਿਲਕੁਲ ਲਾਸ ਕਰ ਦਿੱਤੀ ਹੈ ਡੈਫੀਨਿਟਲੀ 4 ਜਿਹੜੇ ਬਾਕੀ 6 ਨੇ ਉਹਨਾਂ ਦੀ ਸਟੈਂਡਰਡ ਆਫ ਲਿਵਿੰਗ ਬੈਟਰ ਹੋ ਗਈ ਪਰ ਜਿਹੜੇ ਬਾਕੀ ਜਿਹੜੇ 4 ਰਹਿ ਗਏ ਨੇ ਉਹ ਕਿੱਥੇ ਜਾਣਗੇ ਠੀਕ ਹੈ ਇਹ ਜਿਹੜਾ ਰਿਪਲ ਇਫੈਕਟ ਪੈਣਾ ਸਾਰੇ ਬਿਜ਼ਨਸ ਤੇ ਪੈਣਾ ਹੋਰ ਕੀ ਹੈ ਕਿ ਬਿਜ਼ਨਸ US ਦੇ ਵਿੱਚ ਰਹਿੰਦਾ ਹੈ ਲੈਟਸ ਸੇ ਕਿ ਕੈਲੀਫੋਰਨੀਆ ਦੇ ਵਿੱਚ ਇਸ ਟਾਈਮ $15 ਹੈਗੀ ਹੈ ਮਿਨੀਮਮ ਵੇਜ ਹੁਣ ਇਫ ਆਈ ਨੀਡ ਲੋਟ ਆਫ ਸਟਾਫ ਐਂਡ ਆਈ ਨੋ ਆਈ ਕੈਨ ਰਨ ਮਾਈ ਬੈਕ ਐਂਡ ਆਫਿਸ ਫਰੋਮ ਨਵਾਡਾ ਵਿਚ ਇਜ਼ ਅ ਨੈਕਸਟ ਡੋਰ ਨਾਲ ਦੀ ਸਟੇਟ ਹੈ ਸਾਡੇ ਜਿੱਥੇ $7.25 ਹੈਗੀ ਹੈ ਆਈ ਕੈਨ ਟੇਕ ਮਾਈ ਆਪਰੇਸ਼ਨਸ ਦੇਅਰ ਇਟਸ ਸਟਿਲ ਮੈਨੇਜੇਬਲ ਹੁਣ ਜੇ ਮੈਨੂੰ ਕੰਪੈਟੀਟਿਵ ਰਹਿਣਾ ਬਾਕੀ ਮਾਰਕੀਟ ਦੇ ਨਾਲ ਜੇ ਇੰਟਰਨੈਸ਼ਨਲ ਮਾਰਕੀਟ ਨੇ ਕੰਪੈਟੀਟਿਵ ਰਹਿਣਾ ਆਈ ਹੈਵ ਟੂ ਟੇਕ ਇਟ ਆਊਟਸਾਈਡ ਲੋਕੀ ਜਾ ਰਹੇ ਨੇ ਕੋਸਟਾਰੀਕਾ ਜਾ ਰਹੇ ਨੇ ਪਨਾਮਾ ਜਾ ਰਹੇ ਨੇ ਇੰਡੀਆ ਜਾ ਰਹੇ ਫਿਲੀਪੀਨ ਜਾ ਰਹੇ ਨੇ ਸੋ ਇੱਥੋਂ ਬਾਅਦ ਜਾਏਗੀ ਇਹ ਜਿਹੜਾ ਪੈਸਾ ਇੱਥੇ ਉਹ ਜਿਹੜਾ ਅਸੀਂ $7 ਦੇ ਰਹੇ $7 ਦੇਣੇ ਸ਼ਾਇਦ ਮੈਨੂੰ $3 ਜੇ ਦੇ ਕੇ ਕੰਮ ਸਰ ਜੇ ਆਫਕੋਰਸ ਉਹਦੇ ਨਾਲ ਸਫ਼ਰ ਕੌਣ ਕਰੇਗਾ ਓਵਰਆਲ ਇਕਾਨਮੀ ਇੱਥੇ ਵੀ ਸਫ਼ਰ ਕਰਕੇ ਪੈਸਾ ਫੇਰ ਬਾਹਰ ਜਾਏਗਾ ਸੋ ਆਈ ਥਿੰਕ ਹਰ ਸਟੇਟ ਦੇ ਹਿਸਾਬ ਨਾਲ ਕਿੰਨਾ ਵਧਣਾ ਚਾਹੀਦਾ ਵਧਣਾ ਜ਼ਰੂਰੀ ਹੈ ਆਈ ਥਿੰਕ ਇਟਸ ਡਿਊ ਪਰ ਕਿੰਨਾ ਵਧਣਾ ਚਾਹੀਦਾ ਇਹ ਸਾਰਾ ਵਨ ਸ਼ੂ ਫਿਟ ਫਾਰ ਆਲ ਥਰੂ ਆਊਟ ਦਾ ਯੂਨਾਈਟਿਡ ਸਟੇਟਸ ਬਹੁਤ ਡਿਵਰਸੀਫਾਈ ਲੈਂਡਸਕੇਪ ਹੈਗਾ ਹਰ ਜਗ੍ਹਾ ਵੱਖਰੇ ਲੋੜਾਂ ਨੇ ਪੈਸੇ ਦੀ ਜ਼ਰੂਰਤ ਦਾ ਫਰਕ ਹੈ ਆਈ ਡੋਂਟ ਥਿੰਕ ਕਿ $15
ਇੱਥੇ $15 ਨਿਊਯਾਰਕ ਦੇ ਵਿੱਚ ਯੂ ਨੋ ਯੂ ਕੈਨ ਬਾਈ ਅ ਡੀਸੈਂਟ ਮੀਲ $15 ਦੇ ਵਿੱਚ ਇਨ ਇਨ ਵੈਸਟ ਵਰਜੀਨੀਆ ਯੂ ਕੈਨ ਪ੍ਰੋਬਬਲੀ ਡੂ ਅ ਲੋਟ ਮੋਰ ਦੈਨ ਵਟ ਯੂ ਕੈਨ ਡੂ ਨਿਊਯਾਰਕ ਸੋ ਇਹ ਚੀਜ਼ਾਂ ਜਿਹੜੀਆਂ ਨੇ ਪ੍ਰੋਪਰ ਹੀ ਹਨ ਇੰਨਾ ਇੰਨੀ ਛੇਤੀ ਨਾ ਕਿਸੇ ਹੋਰ ਬਿੱਲ ਦੇ ਵਿੱਚ ਸਟੈਕ ਆਫ ਪੇਪਰ 'ਤੇ ਇੱਕ ਬਿੱਲ ਹੋਰ ਪਾ ਕੇ ਇਹਨੂੰ ਪਾਸ ਕਰਾ ਲਓ ਇੱਦਾਂ ਨਹੀਂ ਕਰਨਾ ਚਾਹੀਦਾ ਇਹ ਬਿੱਲ ਦੇ ਉੱਤੇ ਪ੍ਰੋਪਰ ਐਨਾਲਿਸਿਸ ਪ੍ਰੋਪਰ ਸਭ ਕੁਛ ਸੋਚ ਸਮਝ ਕੇ ਅੱਗੇ ਵਧਣਾ ਚਾਹੀਦਾ ਜੀ ਬਿਲਕੁਲ ਬਿਲਕੁਲ ਇਨ ਐਨੀ ਕੇਸ ਜੋ ਬਾਈਡਨ ਨੇ ਇਹ ਵੀ ਅੱਜ ਇਸ ਹਫਤੇ ਅਨਾਊਂਸ ਕੀਤਾ ਸੀ ਕਿ ਉਹ ਇੱਕ ਹੋਰ ਰਾਊਂਡ ਆਫ ਫੰਡਿੰਗ ਸਮਾਲ ਬਿਜ਼ਨਸਿਸ ਲਈ ਜਿਨ੍ਹਾਂ ਦੇ ਇੰਪਲੋਈਜ਼ 20 ਤੋਂ ਘੱਟ ਇੰਪਲੋਈਜ਼ ਹੈਗੇ ਜਿਸ ਬਿਜ਼ਨਸ ਦੇ ਵਿੱਚ ਖਾਸ ਕਰਕੇ ਉਹਨਾਂ ਲਈ ਫੰਡਿੰਗ ਆਏਗੀ ਸੋ ਹੋਪਫੁਲੀ ਅਗਰ ਇਹ ਸਟਿਮੂਲਸ ਬਿੱਲ ਪਾਸ ਹੁੰਦਾ ਹੈ ਤਾਂ ਉਹ ਜੋ ਸਮਾਲ ਬਿਜ਼ਨਸਿਸ ਹਨ ਜਿਨ੍ਹਾਂ 'ਤੇ ਬੋਝ ਪੈ ਰਿਹਾ ਮਿਨੀਮਮ ਵੇਜ ਨਵੀਂ ਫੈਡਰਲ ਮਿਨੀਮਮ ਵੇਜ ਲਾਜ਼ ਦੇ ਨਾਲ ਉਹਨਾਂ ਨੂੰ ਥੋੜ੍ਹੀ ਜਿਹੀ ਸਹੂਲਤਾਂ ਮਿਲੀਆਂ ਬਟ ਨਿਰਮਲ ਜੀ ਲੈਟਸ ਟਾਕ ਅ ਲਿਟਲ ਬਿਟ ਅਬਾਊਟ ਦ ਸਪੈਸੀਫਿਕਸ ਆਫ ਦਿਸ ਬਿੱਲ ਬਿਕੋਜ਼ ਯੂ ਨੋ ਜੋ ਪਹਿਲਾ ਸਟਿਮੂਲਸ ਸੀਗਾ ਉਸ ਟਾਈਮ ਪੂਰਾ ਕੰਟਰੀ ਲਾਈਕ ਥੋੜ੍ਹਾ ਜਿਹਾ ਬੁੰਦਲਾਇਆ ਹੋਇਆ ਸੀ ਕਿ ਹੋ ਕੀ ਰਿਹਾ ਕੋਵਿਡ ਕੀ ਹੈ ਯੂ ਨੋ ਸਟਿਮੂਲਸ ਕੀ ਹੈ ਕਿੱਦਾਂ ਆਪਾਂ ਇਸ ਚੀਜ਼ ਨੂੰ ਯੂਜ਼ ਕਰਨਾ ਹੈ ਹੁਣ ਸਾਰਿਆਂ ਨੂੰ ਥੋੜ੍ਹਾ ਜਿਹਾ ਮਤਲਬ ਆਪਾਂ ਕਹਿ ਸਕੀਏ ਤਜਰਬਾ ਹੋ ਗਿਆ ਸਿਟੀਜ਼ਨਸ ਨੂੰ ਵੀ ਅਤੇ ਸਰਕਾਰ ਨੂੰ ਵੀ ਅਤੇ ਇਨ ਟਰਮਸ ਆਫ ਜੋ ਮੋਟੀ ਮੋਟੀ ਪੀਸਿਸ ਹੈਗੇ ਇਸ ਸਟਿਮੂਲਸ ਪੈਕੇਜ ਦੇ ਯੂ ਨੋ ਫੋਕਸ ਇਜ਼ ਮੋਸਟਲੀ ਆਨ ਸਟੇਟ ਐਂਡ ਲੋਕਲ ਗਵਰਨਮੈਂਟਸ ਅਤੇ ਇੰਡੀਵਿਜੁਅਲਸ ਦੀ ਪੋਕਿਟ ਵਿੱਚ ਪੈਸਾ ਆਉਣ ਬਟ ਜਿਸ ਤਰ੍ਹਾਂ ਜੋ ਪਹਿਲੀ ਰਾਊਂਡ ਜੋ ਸਭ ਤੋਂ ਪਹਿਲਾ ਸਟਿਮੂਲਸ ਸੀਗਾ ਅਗਰ ਆਪਾਂ ਇੱਕ ਹਾਈ ਲੈਵਲ 'ਤੇ ਕੰਪੇਅਰ ਕਰਨਾ ਹੋਏ ਇਹ ਵਾਲਾ ਸਟਿਮੂਲਸ ਉਸ ਪਹਿਲੇ ਸਟਿਮੂਲਸ ਦੇ ਨਾਲ ਕਿਸ ਤਰ੍ਹਾਂ ਕੰਪੇਅਰ ਕਰਦਾ ਹੈ ਤੁਹਾਡੇ ਖਿਆਲ 'ਚ ਆਈ ਥਿੰਕ ਇਹ ਸਟਿਮੂਲਸ ਜਿਹੜਾ ਇਹ ਥੋੜ੍ਹਾ ਜ਼ਿਆਦਾ ਵੈਲ ਥਾਟ ਥਰੂ ਹੈ ਔਰ ਇਸ ਟਾਈਮ ਪ੍ਰੋਬਲਮਸ ਥੋੜ੍ਹੀਆਂ ਜਿਹੜੀਆਂ ਡਿਫਰੈਂਟ ਨੇ ਜਿਹੜੀਆਂ ਉਸ ਟਾਈਮ ਨਹੀਂ ਹੈਗੀਆਂ ਜਿਹੜੀਆਂ ਨਵੀਆਂ ਪ੍ਰੋਬਲਮਸ ਆਈਡੈਂਟੀਫਾਈ ਕੀਤੀਆਂ ਨੇ ਸਿਸਟਮ ਦੇ ਵਿੱਚ ਜਿਹੜੀਆਂ ਉਦੋਂ ਇੱਕ ਵਾਰੀ ਉਦੋਂ ਤਾਂ ਬਿਲਕੁਲ ਪ੍ਰੋਬਲਮ ਸ਼ੁਰੂ ਹੋਈ ਸੀ ਕਿਸੇ ਨੂੰ ਇਹ ਨਹੀਂ ਪਤਾ ਕਿ ਕਿੰਨਾ ਚਿਰ ਚੱਲਣੀ ਹੈ ਪਲਾਨ ਇਹ ਹੀ ਐਟਲੀਸਟ ਦੈਨ ਪ੍ਰੈਜੀਡੈਂਟ ਟਰੰਪ ਨੇ ਸੋਚਿਆ ਸੀ ਕਿ ਇਹ ਤਾਂ ਮੈਂ ਈਸਟਰ ਤੱਕ ਮੁਕਾ ਦੇਣੀ ਹੈ ਤਾਂ ਮੁੱਕ ਗਈ ਬਸ ਗਈ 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 ਹੀ ਡਿਡਨਟ ਰੀਅਲੀ ਅੰਡਰਸਟੈਂਡ ਦ ਇੰਪੈਕਟ ਉਹਨੇ ਤਾਂ ਸ਼ਾਇਦ ਹਮੇਸ਼ਾ ਇਹਨੂੰ ਅੰਡਰ ਪਲੇ ਕੀਤਾ ਸੀ ਲੀਵ ਦੈਟ ਅਸਾਈਡ ਬਟ ਆਈ ਥਿੰਕ ਕਿ ਹੁਣ ਜਿਹੜਾ ਓਵਰਆਲ ਜਿਹੜਾ ਨੁਕਸਾਨ ਹੋਇਆ ਇੰਨਾ ਇੰਪੈਕਟ ਸ਼ਾਇਦ ਰੀਸੈਂਟ ਹਿਸਟਰੀ ਦੇ ਵਿੱਚ ਕਦੇ ਇੰਨਾ ਇੰਪੈਕਟ ਪਿਆ ਨਹੀਂ ਹੈਗਾ ਅਤੇ ਬਿੱਲ ਅਤੇ ਪੈਸਾ ਤਾਂ ਜਿੰਨਾ ਮਰਜ਼ੀ ਸਿਸਟਮ ਦੇ ਵਿੱਚ ਪਾ ਦਿਉ ਇਹਦਾ ਫਾਇਦਾ ਨੁਕਸਾਨ ਤਾਂ ਆਉਣ ਵਾਲੇ ਟਾਈਮ 'ਚ ਹੀ ਪਤਾ ਲੱਗੇਗਾ ਪਰ ਦਿਸ ਦਿਸ ਇਜ਼ ਰਿਕੁਆਇਰਡ ਇਹਦੇ 'ਚ ਆਪਾਂ ਲਾਈਨ ਬਾਈ ਲਾਈਨ ਡਿਸਕ੍ਰਾਈਬ ਕਰ ਦਿੰਦੇ ਜਿੱਦਾਂ ਆਪਾਂ ਪਹਿਲੀ ਗੱਲ ਕੀਤੀ ਕਿ ਜਿਹੜਾ ਲਾਸਟ ਟਾਈਮ ਜਿਹੜਾ ਬਿੱਲ ਪਾਸ ਹੋਇਆ ਦਾ ਦ ਵੈਰੀ ਰੀਸੈਂਟ ਵਨ ਜਦੋਂ ਟਰੰਪ ਨੇ ਜਾਣ ਤੋਂ ਪਹਿਲਾਂ ਕੀਤਾ ਸੀ ਉਹਦੇ ਵਿੱਚ ਪ੍ਰਪੋਜ਼ਲ ਸੀ ਕਿ $2,000 ਦਾ ਕਰੋ ਪਰ $600 ਦਾ ਕੀਤਾ ਸੀ ਪਰ ਪਰਸਨ ਸੋ ਜਿਹੜਾ ਗੈਪ ਰਹਿ ਗਿਆ ਉਹਦੇ ਵਿੱਚ $1,400 ਦਾ ਸੋ $1,400 ਜਿਹੜਾ ਉਹਨੂੰ ਐਡ ਕੀਤਾ ਜਾ ਰਿਹਾ ਸੋ ਦੈਟ ਇਜ਼ ਦਾ ਮੈਕਸੀਮਮ ਸਭ ਤੋਂ ਵੱਡਾ ਜਿਹੜਾ ਕੋਸਟ ਹੈ ਟਿਕਟ ਪ੍ਰਾਈਸ ਹੈਗੀ ਇਹਦੀ ਇਹਦਾ ਪ੍ਰਾਈਸ ਟੈਗ ਹੈ ਆਈ ਥਿੰਕ $422.3 billion ਦੈਟਸ ਦਾ ਮੋਸਟ ਐਕਸਪੈਂਸਿਵ ਪਾਰਟ ਜਿਹੜਾ ਇਹਦੇ ਵਿੱਚ ਇਸ਼ੂ ਆ ਰਿਹਾ ਸੋ ਨੈਕਸਟ ਜਿਹੜੀ ਹੈਗੀ ਹੈ ਹੁਣ ਓਵਰਆਲ ਦੇਖੋ ਇਹ ਚੀਜ਼ ਫਰਕ ਹੁੰਦਾ ਮੈਂ ਕੰਪੇਅਰ ਕਰਾਂਗਾ ਇਹ ਦੂਜੀ ਚੀਜ਼ ਹੈਗੀ ਹੈ ਏਡ ਟੂ ਆਪਣੀ ਸਟੇਟਸ ਅਤੇ ਲੋਕਲ ਗਵਰਨਮੈਂਟਸ ਇੰਕਲੂਡਿੰਗ ਜਿਹੜੀਆਂ ਆਪਣੀਆਂ ਨੇ ਦੂਜੀਆਂ ਟ੍ਰਾਈਬਲ ਗਵਰਨਮੈਂਟ ਜਿਹੜੀਆਂ ਆਪਣੀਆਂ ਰੈਡ ਇੰਡੀਅਨਸ ਦੀ ਗਵਰਨਮੈਂਟ ਇਹਦਾ ਪ੍ਰਾਈਸ ਟੈਗ ਹੈ $350 million ਹੋਇਆ ਕਿ ਓਵਰਆਲ ਕਿਉਂਕਿ ਬਿਜ਼ਨਸ ਘਟੇ ਨੇ ਟੈਕਸ ਕਲੈਕਸ਼ਨ ਘਟਿਆ ਅਤੇ ਸਟੇਟ ਜਿਹੜੀਆਂ ਨੇ ਉਹ ਵੀ ਇਸ ਟਾਈਮ ਗਰੀਬ ਹੋ ਗਈਆਂ ਨੇ ਕੰਪੇਰੇਟਿਵਲੀ ਜਿਹੜਾ ਪ੍ਰੀ ਪੈਂਡੈਮਿਕ ਹੈਗਾ ਇਸ ਚੱਕਰ ਸੋ ਉਹ ਜਿਹੜਾ ਸਟੇਟਸ ਨੂੰ ਪੈਸਾ ਜਿਹੜਾ ਉਹ ਦਿੱਤਾ ਜਾ ਰਿਹਾ ਗਵਰਨਮੈਂਟ ਫੈਡਰਲ ਗਵਰਨਮੈਂਟ ਵੱਲੋਂ ਕਿ ਆਪਣਾ ਤੁਸੀਂ ਇਕਾਨਮੀ ਨੂੰ ਉੱਪਰ ਚੱਕੋ ਜਿਹੜਾ ਤੁਹਾਡੀਆਂ ਸਟੇਟਸ ਦੀਆਂ ਨੀਡ ਨੇ ਉਹਨੂੰ ਪੂਰਾ ਕਰ ਸਕੋ ਦੇਖੋ ਮਤਲਬ ਇਹ ਮੈਂ ਕੰਪੇਅਰ ਕਰਾਂਗਾ ਇੰਡੀਆ ਦੇ ਨਾਲ ਇੰਡੀਆ ਦੇ ਵਿੱਚ GST ਲਾਇਆ ਜਿਹਦੇ ਵਿੱਚ ਸਾਰਾ ਦਾ ਸਾਰਾ ਫੈਡਰਲ ਸਿਸਟਮ ਨੇ ਆਪਣੇ ਪੈਸੇ ਇਕੱਠੇ ਕਰਨੇ ਸ਼ੁਰੂ ਕਰ ਦਿੱਤੇ ਅਰ ਸਟੇਟਾਂ ਆਪਣੀਆਂ ਪੈਸਾ ਜਿਹੜੀ ਲੈਣ ਨੂੰ ਰੋ ਰਹੀਆਂ ਨੇ ਜੇ ਆਪਾਂ ਪਹਿਲੇ ਗੱਲ ਤਾਂ ਕਰੀਏ ਕਿ ਇੱਥੇ $2,000 ਸਟੇਟ ਦੇ ਰਹੀ ਹੈ ਉੱਥੇ ਲੋਕਾਂ ਕੋਲ ਪੈਸੇ ਇਕੱਠੇ ਕਰਕੇ ਪ੍ਰਾਈਮ ਮਿਨਿਸਟਰ ਮੋਦੀ ਨੇ ਤੇ ਆਪਣੇ PM ਫੰਡ ਤੇ ਪਾ ਦਿੱਤਾ ਔਰ ਉਹਨੂੰ ਪ੍ਰਾਈਵੇਟ ਫੰਡ ਕਰ ਦਿੱਤਾ ਉਹਦੇ ਉੱਤੇ ਕੋਈ ਵੀ ਉੱਤੇ ਉੱਤੇ ਆਪਣਾ ਇਨਫੋਰਮੇਸ਼ਨ ਜਿਹੜਾ ਹੈ ਉਹ ਤੁਸੀਂ ਲੈ ਨਹੀਂ ਸਕਦੇ ਬਿਕੋਜ਼ ਰਾਈਟ ਟੂ ਇਨਫੋਰਮੇਸ਼ਨ ਐਕਟ ਤੁਸੀਂ ਕੋਈ ਇਨਫੋਰਮੇਸ਼ਨ ਕੱਢ ਨਹੀਂ ਸਕਦੇ ਕਿਉਂਕਿ ਉਹ ਪ੍ਰਾਈਵੇਟ ਫੰਡ ਹੈ ਸੋ ਦੇਖੋ ਹਰ ਪਾਸੇ ਲੁੱਟ ਮਚਾਈ ਹੋਈ ਹੈ ਇਹਨਾਂ ਡਿਵੈਲਪ ਕੰਟਰੀ ਦੇ ਵਿੱਚ ਹੁਣ ਅਨਇੰਪਲਾਇਮੈਂਟ ਬੈਨੀਫਿਟਸ ਜੇ ਜਾਣਗੇ ਤਾਂ ਉਹਦੇ ਤਕਰੀਬਨ $245.8 ਆਲਮੋਸਟ $246 billion ਜਿਹੜੇ ਨੇ ਅਨਇੰਪਲਾਇਮੈਂਟ ਜਿਹੜੇ ਨੇ ਉਹ ਫੈਡਰਲ ਗਵਰਨਮੈਂਟ ਨੇ $400 ਅਬਾਊਟ ਅ ਵੀਕ ਵਧਾ ਰਹੇ ਨੇ ਉਹ ਜੀ ਹੁਣ ਇਹਨੇ ਆਪਾਂ ਇਹਨੇ ਨੂੰ ਆਪਾਂ ਇੰਡੀਆ ਨਾਲ ਕੰਪੇਅਰ ਕਰ ਲਈਏ ਉੱਥੇ ਫਿਰ ਪੈਸੇ ਦੇਣੇ ਤੇ ਕੀ ਹਨ ਲੋਕਾਂ ਕੋਲ ਵਾਪਸ ਲਏ ਗਏ ਲੋਕਾਂ ਨੂੰ ਇੰਨਾ ਕਿ ਸਪੋਰਟ ਕੀ ਵਿਚਾਰੇ ਤੁਰ ਕੇ ਆਪਣੇ ਤੱਕ ਘਰਾਂ ਤੱਕ ਗਏ ਔਰ ਸਾਡੇ ਤਾਂ ਪ੍ਰਾਈਮ ਮਿਨਿਸਟਰ ਨੇ ਵੀ ਕਿਹਾ ਕਿ ਜੇ ਰੁਜ਼ਗਾਰ ਨਹੀਂ ਮਿਲਦਾ ਤਾਂ ਪਕੌੜੇ ਪਕੂੜੇ ਕੱਢ ਲਓ ਤੇ ਆਈ ਥਿੰਕ ਦੈਟ ਇਜ਼ ਆਲਸੋ ਅਨਦਰ ਇੰਟਰਸਟਿੰਗ ਥਿੰਗ
ਜੀ ਹੋਰ ਐਡ ਏਡ ਮਿਲਦੀ ਪਈ ਹੈ ਹੈਲਪ ਟੂ ਰੀਓਪਨਿੰਗ ਦ ਸਕੂਲਸ ਹਾਂਜੀ ਔਰ ਸਕੂਲਸ ਵਾਸਤੇ ਸਕੂਲ ਜਿਹਨੇ ਅੰਡਰ ਫੰਡਡ ਨੇ ਔਰ ਪਿਛਲੀ ਵਾਰ ਟਰੰਪ ਨੇ ਕਹਿਤਾ ਹੈ ਕਿ ਮੈਂ ਪੈਸੇ ਨਹੀਂ ਦੇਣੇ ਸਕੂਲਸ ਨੂੰ ਜਿੰਨਾ ਚਿਰ ਤੁਸੀਂ ਓਪਨ ਨਾ ਕਰੋਗੇ ਹਰ ਸਕੂਲ ਸਿਸਟਮ ਜਿਹੜੇ ਹੈਗੇ ਮੈਜੋਰਿਟੀ ਉਹ 50% ਸਟੇਟ ਦੇ ਹੁੰਦੇ ਤੇ 50% ਫੈਡਰਲ ਗਵਰਨਮੈਂਟ ਉਹਨਾਂ ਨੇ ਸਪੋਰਟ ਕਰਦੀ ਹੈ ਉਹਨੇ ਫੈਡਰਲ ਗਵਰਨਮੈਂਟ ਦੇ ਪੈਸੇ ਲਏ ਹੋਏ ਹਨ ਉਹਦੇ ਨਾਲ ਹੋਰ ਸਕੂਲ ਸਫ਼ਰ ਕੀਤੇ ਬਿਕੋਜ਼ ਲੋਕਾਂ ਨੇ ਸਕੂਲਾਂ ਨੇ ਡਿਸੀਜਨ ਲਿਆ ਕਿ ਅਸੀਂ ਨਹੀਂ ਓਪਨ ਕਰ ਸਕਦੇ ਕਿ ਕਈ ਹੈਗੇ ਨੇ ਕ੍ਰੇਜ਼ੀ ਜਿੱਦਾਂ ਹੁਣ ਆਈ ਥਿੰਕ ਕਿ ਫਲੋਰੀਡਾ ਦੇ ਵਿੱਚ ਸ਼ਾਇਦ ਸਕੂਲ ਖੁੱਲੇ ਹੋਏ ਨੇ ਫਲੋਰੀਡਾ ਵਿੱਚ ਤਾਂ ਸਭ ਕੁਝ ਖੁੱਲਿਆ ਹੋਇਆ ਨਿਰਮਲ ਜੀ ਫਲੋਰੀਡਾ ਵਿੱਚ ਤਾਂ ਸਭ ਕੁਝ ਖੁੱਲਿਆ ਹੋਇਆ ਹੈ ਰੈਸਟੋਰੈਂਟ ਸਕੂਲਸ ਸ਼ਾਪਿੰਗ ਸਭ ਕੁਝ ਹੀ ਉੱਥੇ ਖੁੱਲਿਆ ਹੋਇਆ ਹੈ ਬਟ ਇਨ ਐਨੀ ਕੇਸ ਆਈ ਥਿੰਕ ਇਹ ਜੋ ਤੁਸੀਂ ਤਿੰਨ ਚੀਜ਼ਾਂ ਮੈਨਸ਼ਨ ਕੀਤੀਆਂ ਇਹ ਸਭ ਤੋਂ ਪ੍ਰੋਬਬਲੀ ਮੈਂ ਕਹਾਂਗੀ ਵੱਡੇ ਚੰਕਸ ਹੈਗੇ ਇਸ ਸਟਿਮੂਲਸ ਪੈਕੇਜ ਦੇ ਇੱਕ ਤਾਂ ਜੋ ਇੰਡੀਵਿਜੁਅਲ ਪੇਮੈਂਟਸ ਆਉਣੀਆਂ ਜੋ ਪਰ ਪਰਸਨ ਡਿਪੈਂਡਿੰਗ ਤੁਹਾਡਾ 2019-2020 ਦੀ ਕੀ ਟੈਕਸ ਫਾਈਲਿੰਗਸ ਹੈਗੀਆਂ ਉਹਦੇ ਮੁਤਾਬਿਕ ਤੁਹਾਨੂੰ 1400 ਪਰ ਪਰਸਨ ਜਾਂ 2800 ਪਰ ਕਪਲ ਹਾਊਸ ਹੋਲਡ ਤੁਹਾਨੂੰ ਮਿਲ ਸਕਦੇ ਹੈ ਅਤੇ ਦੂਜੀ ਚੀਜ਼ ਜੋ ਤੁਸੀਂ ਮੈਨਸ਼ਨ ਕੀਤੀ ਅਨਇੰਪਲੋਇਮੈਂਟ ਉਹਦੇ ਕੁਝ ਪ੍ਰੋਵੀਜ਼ਨਸ ਹੈ ਐਂਡ ਲਾਸਟ ਬਟ ਨੋਟ ਲੀਸਟ ਜੋ ਤੀਜਾ ਵੱਡਾ ਆਈਟਮ ਹੈਗਾ ਇਸ ਪੈਕੇਜ ਦੇ ਵਿੱਚ ਉਹ ਹੈਗੀ ਸਟੇਟ ਅਤੇ ਲੋਕਲ ਗਵਰਨਮੈਂਟਸ ਦੀ ਫੰਡਿੰਗ ਜੋ ਇਸ ਪੈਂਡੈਮਿਕ ਦੇ ਵਿੱਚ ਉਹਨਾਂ ਨੇ ਵੀ ਬਹੁਤ ਸਫ਼ਰ ਕੀਤਾ ਹੈ ਫਾਈਨੈਂਸ਼ਲੀ ਐਂਡ ਉਹਨਾਂ ਦੇ ਹੇਠ ਕਿੰਨੀ ਜ਼ਿਆਦਾ ਸਰਵਿਸਿਜ਼ ਆਉਂਦੀਆਂ ਜੋ ਲੋਕ ਸੋਚਦੇ ਵੀ ਨਹੀਂ ਹੈ ਤੁਹਾਡਾ ਟਰੈਸ਼ ਕਲੈਕਸ਼ਨ ਸਕੂਲਸ ਤਾਂ ਆਫਕੋਰਸ ਆਉਂਦੇ ਹੀ ਆਉਂਦੇ ਹੈ ਯੂ ਨੋ ਤੁਹਾਡੀ ਰੋਡਸ ਦੀ ਮੇਨਟੇਨੈਂਸ ਆਲ ਆਫ ਦੀਸ ਥਿੰਗਸ ਕਮ ਅੰਡਰ ਸਟੇਟ ਗਵਰਨਮੈਂਟ ਤੁਹਾਡੀ ਪੁਲਿਸ ਤੁਹਾਡੀ ਫਾਇਰ ਡਿਪਾਰਟਮੈਂਟ ਸੋ ਪੀਪਲ ਫੋਰਗੈਟ ਬਟ ਇਟਸ ਯੂ ਨੋ ਇਟਸ ਗੁੱਡ ਟੂ ਸੀ ਦੈਟ ਦਿਸ ਇਜ਼ ਇਨਕਲੂਡਿਡ ਇੱਕ ਮੈਂ ਇੱਕ ਹੋਰ ਐਡ ਕਰਾਂਗਾ ਕਿਉਂਕਿ ਜਿਹੜਾ ਚਾਈਲਡ ਟੈਕਸ ਕ੍ਰੈਡਿਟ ਸੀ ਉਹ 2000 ਤੋਂ ਵਧਾ ਕੇ 3000 ਕਰ ਦਿੱਤਾ ਗਿਆ ਐਂਡ ਜਿਨ੍ਹਾਂ ਦੇ ਬੱਚੇ ਅਜੇ 6 ਸਾਲ ਤੋਂ 6 ਈਅਰਸ ਤੋਂ ਯੰਗਰ ਨੇ 6 ਸਾਲ ਤੋਂ ਛੋਟੇ ਨੇ ਉਹਨਾਂ ਦਾ ਪਰ ਚਾਈਲਡ $3600 ਕ੍ਰੈਡਿਟ ਚਾਈਲਡ ਕ੍ਰੈਡਿਟ ਕੀਤਾ ਸੋ ਉਹਨਾਂ ਨਾਲ ਜਿਹੜਾ ਟੈਕਸ ਕ੍ਰੈਡਿਟ ਹੈ ਸੋ ਜੇ ਕਿਸੇ ਦੇ ਦੋ ਬੱਚੇ ਨੇ 6 ਸਾਲ ਤੋਂ ਛੋਟੇ ਨੇ ਦੋਵੇਂ ਸੋ ਆਈ ਥਿੰਕ ਦੇ ਆਰ ਲੁਕਿੰਗ ਐਟ ਯੂ ਨੋ ਆਲਮੋਸਟ $7,500 ਸੋ ਦੈਟਸ ਅਨਦਰ ਐਂਡ ਯੂ ਨੋ ਫਾਈਨਲੀ ਇਟਸ ਗੁੱਡ ਟੂ ਸੀ ਕਿ ਜੋ ਫੈਮਿਲੀਜ਼ ਹਨ ਉਹਨਾਂ ਲਈ ਕੁਛ ਇਨਕਲੂਡ ਕੀਤਾ ਗਿਆ ਇੱਕ ਮੈਂ ਕਹਾਂਗੀ ਇੰਟੈਂਸ਼ਨਲ ਤਰੀਕੇ ਦੇ ਨਾਲ ਅੱਜ ਹੀ ਫੈਡਰਲ ਰਿਜ਼ਰਵ ਚੇਅਰਮੈਨ ਜਰੋਮ ਪਾਵਲ ਦੀ ਵੀ ਸਟੇਟਮੈਂਟ ਉਹਨਾਂ ਦਾ ਬਿਆਨ ਆਇਆ ਕਿ ਅਗਰ ਆਪਾਂ ਵਰਕਿੰਗ ਮਦਰਸ ਨੂੰ ਇੱਕ ਫੈਡਰਲ ਸਾਈਡ ਤੋਂ ਹੋਰ ਸਹੂਲਤਾਂ ਦੇ ਸਕਦੇ ਹਾਂ ਤਾਂ ਕਿ ਉਹਨਾਂ ਨੂੰ ਚਾਈਲਡ ਕੇਅਰ ਵਿੱਚ ਹੈਲਪ ਹੋਏ ਉਹ ਇਕੋਨਮੀ ਨੂੰ ਕਿਸ ਤਰ੍ਹਾਂ ਸਟਿਮੂਲੇਟ ਕਰ ਸਕਦਾ ਕਿਸ ਤਰ੍ਹਾਂ ਬੈਨੀਫਿਟ ਕਰ ਸਕਦਾ ਹੈ ਵਰਕਿੰਗ ਵੂਮੈਨ ਲਈ ਸੋ ਡੈਫੀਨੇਟਲੀ ਜਿੱਥੇ ਫੈਮਿਲੀ ਏਡ ਦੀ ਗੱਲ ਆਉਂਦੀ ਖਾਸ ਕਰਕੇ ਬੱਚਿਆਂ ਲਈ ਬਹੁਤ ਇੰਪੋਰਟੈਂਟ ਹੈ ਕਿ ਸਰਕਾਰ ਵੱਲੋਂ ਕੋਈ ਸਹੂਲਤ ਕੋਈ ਪ੍ਰੋਵੀਜ਼ਨਸ ਦਿੱਤੀਆਂ ਜਾਣ ਉਹਨਾਂ ਨੂੰ ਜਿਹਨਾਂ ਦੇ ਕੋਲ ਇਹ ਸਹੂਲਤਾਂ ਨਹੀਂ ਹੈਗੀਆਂ ਬਟ ਇਨ ਐਨੀ ਕੇਸ ਸਮਾਂ ਸਾਡੇ ਕੋਲ ਜ਼ਿਆਦਾ ਨਹੀਂ ਰਹਿ ਗਿਆ ਨਿਰਮਲ ਜੀ ਇਟਸ ਆਲਵੇਜ਼ ਗੁੱਡ ਟੂ ਹੈਵ ਯੂ ਔਨ ਦ ਪ੍ਰੋਗਰਾਮ ਤੁਹਾਡੀ ਫਾਈਨੈਂਸ਼ੀਅਲ ਐਕਸਪਰਟੀਜ਼ ਅਤੇ ਪੋਲੀਟੀਕਲ ਕਮੈਂਟਰੀ ਵੀ ਰੀਅਲੀ ਇੰਜੋਏ ਹੈਵਿੰਗ ਯੂ ਔਨ ਸੋ ਥੈਂਕ ਯੂ ਫੋਰ ਯੋਰ ਟਾਈਮ ਇੰਜੋਏ ਕੈਲੀਫੋਰਨੀਆ ਛੇਤੀ ਆ ਕੇ ਸਾਡੇ ਨਾਲ ਫਿਰ ਜੁੜੋ ਪ੍ਰੋਗਰਾਮ ਦੇ ਵਿੱਚ ਬਟ ਹੈਵ ਅ ਗੁੱਡ ਰੈਸਟ ਆਫ ਯੂਰ ਈਵਨਿੰਗ ਸਤਿ ਸ਼੍ਰੀ ਅਕਾਲ No, thank you very much. Thanks for having me. Thank of you. Of course. Take care, ji. Viewers, tusi is tarah saade naal bane raho. Milde haan, break to us baar. ਬ੍ਰੇਕ ਤੋਂ ਬਾਅਦ ਸਾਰਿਆਂ ਦਾ ਸਵਾਗਤ ਐਂਡ ਮੈਂ ਪ੍ਰੋਗਰਾਮ ਦੀ ਸਮਾਪਤੀ ਸਿਰਫ ਦੋ ਤਿੰਨ ਤੁਹਾਡੇ ਲਈ ਅਪਡੇਟਸ ਦੇ ਨਾਲ ਕਰਨਾ ਚਾਹੁੰਦੀ ਹਾਂ ਅਫਕੋਰਸ ਜਿੱਥੇ ਮੋਰਚੇ ਨੂੰ ਲੈ ਕੇ ਤੁਹਾਨੂੰ ਦੱਸਿਆ ਸੀ ਰਕੇਸ਼ ਟਿਕੈਤ ਜੀ ਨੇ ਕਿਹਾ ਕਿ ਅਗਰ ਸਰਕਾਰ ਵੱਲੋਂ ਇਨ ਬਿੱਲਸ ਨੂੰ ਰਿਪੀਲ ਕਰਨ ਲਈ ਕੋਈ ਸਟੈਪਸ ਨਹੀਂ ਲਿੱਤੇ ਜਾਂਦੇ ਤਾਂ ਉਹ ਐਕਸਪੈਕਟ ਕਰ ਸਕਦੇ ਇੱਕ ਹੋਰ ਟਰੈਕਟਰ ਰੈਲੀ ਦਿੱਲੀ ਦੇ ਵਿੱਚ 40 ਲੱਖ ਟਰੈਕਟਰ ਅਤੇ ਕਿਸਾਨੀ ਦੀ ਗੱਲ ਇੰਡੀਆ ਗੇਟ ਦੇ ਅੱਗੇ ਹੋਏਗੀ ਫਿਰ ਇਹ ਰਕੇਸ਼ ਟਿਕੈਤ ਜੀ ਦਾ ਬਿਆਨ ਰਾਜਸਥਾਨ ਦੀ ਮਹਾਂਪੰਚਾਇਤ ਵਿੱਚ ਦਿੱਤਾ ਗਿਆ ਬਟ ਇਸ ਹਫ਼ਤੇ ਯੂਨਾਈਟਿਡ ਸਟੇਟਸ ਵਿੱਚ ਸਾਡੀ ਜੋ US ਆਡੀਅੰਸਿਸ ਹਨ ਉਹਨਾਂ ਲਈ ਮੈਂ ਕਹਾਂਗੀ ਸਭ ਤੋਂ ਵੱਡੀ ਖਬਰ ਸਟਿਮੂਲਸ ਨੂੰ ਲੈ ਕੇ ਜੋ ਬਾਈਡਨ ਅਤੇ ਡੈਮੋਕਰੈਟਸ ਵੱਲੋਂ ਉਹਨਾਂ ਦਾ ਸਟਿਮੂਲਸ ਪਲਾਨ ਅਨਵੇਲ ਕੀਤਾ ਗਿਆ ਅਤੇ ਉਹਦੇ ਵਿੱਚ ਤੁਹਾਨੂੰ ਕੀ ਪਤਾ ਹੋਣਾ ਚਾਹੀਦਾ 1400 ਦੀ ਪੇਮੈਂਟਸ ਪਰ ਪਰਸਨ ਮੈਕਸੀਮਮ ਹੋਣਗੀਆਂ ਅਤੇ ਅਗਰ ਤੁਸੀਂ ਇਨ ਪੇਮੈਂਟਸ ਲਈ ਕੁਆਲੀਫਾਈ ਕਰਦੇ ਹੋ ਇਹਨਾਂ ਨੂੰ ਡਿਟਰਮਿਨ ਕੀਤਾ ਜਾਏਗਾ ਤੁਹਾਡੀ 2019-2020 ਟੈਕਸ ਰਿਟਰਨਸ ਦੇ ਮੁਤਾਬਿਕ ਕਿਸ ਟੈਕਸ ਰਿਟਰਨਸ ਨੂੰ ਉਹ ਚੁਣਨਗੇ ਡਿਪੈਂਡਸ ਕਿ IRS ਦੇ ਕੋਲ ਲਾਸਟ ਸਭ ਤੋਂ ਰੀਸੈਂਟ ਟੈਕਸ ਰਿਟਰਨ ਕੀ ਹੈਗਾ ਤੁਹਾਡੇ ਵੱਲੋਂ ਅਗਰ ਤੁਸੀਂ 2019 ਦਾ ਫਾਈਲ ਕੀਤਾ ਉਹਨਾਂ ਦੇ ਕੋਲ ਉਹ ਹੈਗਾ ਉਹਦੇ ਮੁਤਾਬਿਕ ਅਗਰ 20 ਦਾ ਫਾਈਲ ਕੀਤਾ ਹੋਇਆ ਦੈਨ ਉਹਦੇ ਮੁਤਾਬਿਕ ਹੋਣਗੀ ਸੋ ਤੁਹਾਡੀ ਸਟਿਮੂਲਸ ਪੇਮੈਂਟਸ ਟੈਕਸ ਰਿਟਰਨਸ ਦੇ ਮੁਤਾਬਿਕ ਦਿੱਤੀਆਂ ਜਾਣਗੀਆਂ ਐਂਡ ਅਗਲੇ ਹਫ਼ਤੇ ਉਮੀਦ ਹੈ ਕਿ ਇਹ ਪਾਸ ਹੋ ਜਾਊਗਾ ਸੋ ਅਗਰ ਅਗਲੇ ਹਫ਼ਤੇ ਪਾਸ ਹੋ ਜਾਂਦਾ ਹੈ ਜੋ ਫਸਟ ਪੇਮੈਂਟਸ ਹਨ ਜਿਨ੍ਹਾਂ ਨੂੰ ਸਭ ਤੋਂ ਪਹਿਲੇ ਪੇਮੈਂਟਸ ਮਿਲਣੀਆਂ ਸਟਿਮੂਲਸ ਦੇ ਵਿੱਚ ਉਹ ਐਕਸਪੈਕਟ ਕਰ ਸਕਦੇ ਆ
मार्च एंड दे विच अपनी पेमेंट जिस तरह तुहानू लास्ट टाइम मिली सी डायरेक्ट तुहाडे अकाउंट विच आऊगी, जिस तरह तुहानू तुहाडे टैक्स रिफंड्स मिलते सी जो आपां तुहानू पहले भी दस्या सी स्टिमुलस पेमेंट्स नूं लैके, उस तरह गवर्नमेंट डायरेक्टली तुहाडे अकाउंट विच पा दूगी। एक बार फिर इत्थे सिर्फ यही चीज़ सब तो इंपोर्टेंट हैगी कि तुहाडी जो गवर्नमेंट तुहाडी IRS दे कोल इनफॉर्मेशन हैगी उह सही होए, तुहाडा एड्रेस, तुहाडे कौन उत्थे रहिंदा है, तुहाडा नाम पता, ये चीज़ां उन्हां दे कोल करैक्ट होनियां चाहीदियां ताकि तुहानूं पेमेंट रिसीव करन दे विच कोई इशू ना आए, तुहाडा बैंक अकाउंट, बैंक डिटेल्स, ये चीज़ां करैक्ट होनियां चाहीदियां, तुहानूं फिर डायरैक्टली पेमेंट आ जाऊगी अगर तुसीं क्वालीफाई करदे हो। तो इहदे बारे होर जानकारी तुसीं लैना चाहुंदे हो ऑफकोर्स तुसीं सानूं लिख सकदे हो info@justbroadcasting.com, ashmita@justbroadcasting.com, ते मेरे लिए होर भी कोई क्वेश्चंस, कमेंट्स, कंसर्न्स जरूर लिख के कॉन्टैक्ट करो। आई लव हीयरिंग फ्रॉम यू गाइज, भावें वो फोन दे राही होए शो दे विच या उदा भी तुसी मैनू ईमेल लिख दो, आई प्रोमिस आई विल रिस्पोंड। बट हुण सानू दिओ इजाजत, सत श्री अकाल।